जस टीवी देख रहे हो तुसी, मैं केपी सिंह तुहाड़ा स्वागत करता है। टीवी डिबेट विचों स्टूडेंट लीडर्स की गल है जिहड़ी वो नहीं की जा रही, वो आउट है की है टीवी डिबेट के विचों, पर स्टूडेंट लीडर की गल सुननी जरूरी है। वो इस करके सुननी जरूरी है, नौजवान आगुआ की गल नहीं सुना के तो पता नहीं लगेगा कि देश का भविख की होएगा। उन्होंने गल सुननी जरूरी है की है, ये गल इस करके सुनी जा रही है की है कि डुस के प्रधान उन्होंने बुत लाए आ दिल्ली यूनिवर्सिटी के, दिल्ली यूनिवर्सिटी में तीन बुत लगाए गए, सुभाष चंद्र बोस, शहीद आजम सरदार भगत सिंह, वीर सावरकर हरादा। ये बुत लगे है, उस बुत ते सियासत हो रही है, तो उस सियासत के विचाले डुस के प्रधान का तर्क हैगा कि बुत इस करके लाए आ कि डिबेट होवे, डिबेट इस करके होवे कि तत्थां बारे लोगों नूं जागरूकता आ सके, लोग जाणू हो सकन कि देश की आजादी दे विच किसने कितना योगदान पाया। असी इक सवाल पुछांगे, क्यों होवे देश भगति ते डिबेट? भगत सिंह अगर किसी से प्रेरित है तो वीर सावरकर से प्रेरित, इस पे डिबेट हो। आई बहस क्यों कर रहे हैं टू द पॉइंट, वे तुहानूं पॉइंट टू पॉइंट दस्सीए। भगत सिंह ते सावरकर ते विचाले ये बहस छिड़ी गई है। दिल्ली यूनिवर्सिटी में भगत सिंह, वीर सावरकर ते सुभाष चंद्र बोस के बुत स्थापित किए गए। डुस के प्रधान शक्ति सिंह ने रात के हनेरे में बुत स्थापित करते उत्थे नवा कमसान छेड़ दिता। सावरकर नूं फॉलो करते सन भगत सिंह, भी शक्ति सिंह ने कहा। NSUI ने सावरकर के बुत कालक पोत दिती है, तो जुत्तियां के हार पाए गए। यूनिवर्सिटी प्रशासन तो बुत स्थापित करने की नई इजाजत ले कि NSUI यह भी दावा कर रहा। यूनिवर्सिटी प्रशासन नियमों का हवाला दे के शक्ति सिंह को बुत हटाने लिए कह रहा, सूत्रों वालों की खबर भी आ रही है। जानकारों का मानना है कि बुत ना हटाए जाते FIR तक दर्ज की जा सकती है। तस्वीर तुम दिखाने, ये दो तस्वीर ने दिल्ली यूनिवर्सिटी दियाँ। ABBP ने यह बुत लाए है, तो उस बुत तो बाद त्रिमूर्ति उत्थे लगाई गई हैगी है, शहीद आजम सरदार भगत सिंह, वीर सावरकर, सुभाष चंद्र बोस के बुत लगाए गए हैं। तस्वीर तुहाडे सामने आ जाएगियां। तो इधर NSUI गुस्से में नज़र आ रही है, तो गुस्से में नज़र आ रही है। हालांकि इस तर्क को भी सही मनिया नहीं जा सकता कि तुसी किसी के बुत ते कालक पोतों जां तुसी जुत्तियां दे हार पाओ, इस नाल भी इतफाक नहीं रखा जा सकता। ये सियासत हो रही है, तो इस सियासत के विचाले समझना जरूरी हैगा कि देश दे विच कैड़ी डिबेट छेड़न की कोशिश की जा रही है। ये अज नहीं, इस तो पहला भी कोशिश की गई है। तो डुस के प्रधान कह की रहे हैं वह भी सुन लिया। सिर्फ इसीलिए मैंने ये लगाने का काम किया है कि लोगों को, लोग इस पे डिबेट हो, इसको तथ्य तो जान पाए कि वीर सावरकर का कितना बड़ा योगदान था इस देश की आज़ादी में। और भगत सिंह अगर किसी से प्रेरित थे तो वो वीर सावरकर से प्रेरित थे। जब इनकी फर्स्ट वॉर ऑफ इंडिपेंडेंस जो इनकी किताब लिखी हुई थी, उसको जब भगत सिंह ने अपनी फर्स्ट रिपब्लिकन सोशलिस्ट अपना एसोसिएशन बनाया, तो उसमें गीता के रूप में वीर सावरकर की लिखी हुई किताब फर्स्ट वॉर ऑफ इंडिपेंडेंस को रखा। बड़ा सवाल इस डिबेट के बच्चे पूछा जाएगा कि दिल्ली यूनिवर्सिटी चोणों तो पहला विद्यार्थियों को कौन देशभक्ति सिखाई जा रही है, इस सवाल पर बहस करांगे। पैनल साडा मौजूद हैगा, उन्होंने तारुफ करा रहे हैं प्रोफेसर मनीष शर्मा ने, सीनियर असिस्टेंट प्रोफेसर ने, गांधीयन स्टडीज़ दे विच लंबा तजर्बा हैगा, तो इन्होंने अपनी डॉक्टरेट हैगी है, वह भी राष्ट्रपिता महात्मा गांधी जिन्होंने कहा जाता है, उन्होंने नॉन वायलेंस से इन्होंने स्टडी की हैगी। समझने की कोशिश करा कि महात्मा गांधी की सोचते सके, तो इस सब के विचाले वीर सावरकर, सुभाष चंद्र बोस से भगत सिंह से कि बहस छेड़ी जा रही है, उसको समझने की कोशिश करा क्योंकि विद्यार्थियों को पढ़ाते हैं, इन्होंने समझने की कोशिश करा। मनीष शर्मा थोड़ा बहुत स्वागत है। हरजीत सिंह भुल्लर भारतीय जनता पार्टी बुला रहे, स्टूडेंट लीडरशिप का इन्हों चंगा तजर्बा है, स्टूडेंट चोणों के इन्होंने पार्टीसपेट किया है, तो संघ के नाले जुड़े हुए सीधे तौर पर भारतीय जनता पार्टी के बुलारे, इस करके सद्या। भुल्लर साहब थोड़ा बहुत स्वागत है, इन्हों समझने की कोशिश करा कि सियासत पर यह तोर रहे हैं विद्यार्थियों। कमलजीत सिंह CPIML के बुलारे ने, तो कमलजीत सिंह हरी खुद इस स्टूडेंट इलैक्शन दौर में लंघ चुके हैं, इन्हों भी पता है कि पंजाब यूनिवर्सिटी तो दिल्ली यूनिवर्सिटी तक का सफ़र की होंगे, तो JNU तक का सफ़र की होंगे, इन्हों समझ की कोशिश करा कि विद्यार्थियों को किस पास ले जाने की कोशिश की जा रही हैगी है, कि इस प्रथा वाल तोरना सही है क्या, कि डिबेट चाहता है साडा मुल्क, उस डिबेट बारे समझने की कोशिश करा। कमलजीत सिंह तुहाडा बहुत स्वागत है। राजीव गुदारा स्वराज इंडिया के हरियाणा के सूबाई प्रधान हैगे, तो जोगिंदर यादव हरा के नेड़े साथियों विचों मने जाते हैं, जिहड़े स्वराज की गल करते हैं, जिहड़े शहीद आजम सरदार भगत सिंह की गल करते हैं, वो सब के विचाले डिबेट किहो जी चाहती है। अक्सर ये बिंदु देंदे हैगे, अक्सर ये पॉइंट देंदे हैगे कि साडे इन्हां मुद्दियां ते डिबेट होनी चाहती है। देशभगती, राष्ट्रवाद, ये कोई एजेंडा नहीं हैगा डिबेट का, पर उसके बावजूद डिबेट छेड़न की कोशिश की जा रही है। जी गुजारा समझ की कोशिश करेंगे, क्यों होवे देशभगती ते डिबेट? गुजारा साहब थोड़ा बहुत स्वागत है। सब तो पहला सवाल,
हरजीत सिंह पुलर तुहानूं करना चाहूँगा। पुलर साहब, दिल्ली यूनिवर्सिटी विच 12 सितंबर नूं वोटां पैणियां, तो वोटां तो पहलां इह कहिड़ा तूफान मचा रहे हो तुसीं? नहीं, असीं कोई तूफान नहीं मचा रहे। उत्थों दी लोकल यूनिवर्सिटी दी पॉलिटिक्स हैगी है, लोकल यूनिवर्सिटी दे स्टूडेंट लीडर्स ने, उहदे च किसे पोलीटिकल पार्टी दा की रोल है ਮੈਨੂੰ ਤਾਂ ਸਮਝ ਲੱਗਦਾ ਵੀ ਤੁਸੀਂ ਕਿਸ ਤਰ੍ਹਾਂ ਕਹਿ ਰਹੇ ਹੋ ਵੀ ਅਸੀਂ ਤੂਫਾਨ ਮਚਾ ਰਹੇ ਹਾਂ ਉੱਥੇ। ਔਰ ਅਗਰ ਕੋਈ ਅਗਰ ਕੋਈ ਦੇਖੋ ਸਟੂਡੈਂਟ ਵਿੰਗ ਹੈਗਾ, ਲੇਕਿਨ ਉਹਨਾਂ ਦੀ ਉੱਥੇ ਲੋਕਲ ਜਿਹੜੀ ਹਰ ਯੂਨੀਵਰਸਿਟੀ ਦਾ ਜਾਂ ਹਰ ਸਟੇਟ ਦਾ ਜਾਂ ਹਰ ਏਬੀਵੀਪੀ ਦੀ ਆਈਡੀਓਲੋਜੀ ਕੀ ਹੈ ਪੁਲਰ ਸਾਹਿਬ? ਮੈਂ ਭਾਜਪਾ ਦੀ ਆਈਡੀਓਲੋਜੀ ਹੈ, ਸੰਘ ਦੀ ਆਈਡੀਓਲੋਜੀ ਹੈ, ਕਿਹੜੀ ਆਈਡੀਓਲੋਜੀ ਹੈ? ਸੰਘ ਦੀ ਆਈਡੀਓਲੋਜੀ ਹੈਗੀ, ਇੱਥੋਂ ਅਸੀਂ ਮੁਕਰ ਨਹੀਂ ਹੁੰਦੇ। ਲੇਕਿਨ ਇੱਕ ਚੀਜ਼ ਮੈਂ ਬੜੀ ਕਲੀਅਰ ਕਰ ਦੇਣੀ ਚਾਹੁੰਦਾ ਕਿ ਜਿੱਥੇ ਦੇਸ਼ ਭਗਤੀ ਦੀ ਗੱਲ ਕੀਤੀ ਜਾ ਰਹੀ ਹੈ, ਅਗਰ ਆਪਾਂ ਉਹਨੂੰ ਡਿਬੇਟ ਦਾ ਮੁੱਦਾ ਬਣਾ ਰਹੇ ਹਾਂ, ਠੀਕ ਹੈ, ਬਣਾਉਣਾ ਚਾਹੀਦਾ, ਉਹਦੀ ਵਜ੍ਹਾ ਬਹੁਤ ਵੱਡੀ। ਅੱਜ ਤੱਕ ਇੱਕੋ ਚੀਜ਼ ਪੜ੍ਹਾਈ ਗਈ ਹੈ ਸਾਰਿਆਂ ਨੂੰ ਕਿ ਜੇ ਦੇਸ਼ ਭਗਤੀ ਸੀ ਜਾਂ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਹੱਥ ਸੀ ਤਾਂ ਮਹਾਤਮਾ ਗਾਂਧੀ ਅਤੇ ਸਿਰਫ ਜਵਾਹਰ ਲਾਲ ਨਹਿਰੂ ਦਾ ਸੀਗਾ, ਕਾਂਗਰਸ ਦਾ ਸੀ, ਉਹਦੇ 'ਚ ਹੋਰ ਕਿਸੇ ਦਾ ਕੋਈ ਰੋਲ ਹੀ ਨਹੀਂ ਸੀ। ਸ਼ਹੀਦ ਭਗਤ ਸਿੰਘ ਹੋਣੀ ਤਾਂ ਸਾਰੇ ਉਗਰਵਾਦੀ ਸੀਗੇ, ਟੈਰਰਿਸਟ ਸੀਗੇ। ਤੁਸੀਂ ਕਿਤਾਬਾਂ ਖੋਲ੍ਹ ਕੇ ਦੇਖ ਲਓ ਸਾਰੀ। ਹਰਜੀਤ ਸਿੰਘ ਭੁੱਲਰ, ਸਵਾਲ ਬੜਾ ਸਧਾਰਨ ਹੈਗਾ, ਨਹੀਂ ਤੁਸੀਂ ਹੋਰ ਤਰ੍ਹਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਅਤੇ ਵੀਰ ਸਾਵਰਕਰ ਦੀ ਤੁਲਨਾ ਕਰਨੀ ਚਾਹੀਦੀ ਹੈ ਕਿ ਨਹੀਂ ਚਾਹੀਦੀ? ਮੇਰਾ ਸਵਾਲ ਬੜਾ ਸਧਾਰਨ। ਦੇਖੋ, ਹਰ ਸ਼ਹੀਦ ਦੀ ਆਪਣੀ ਜਗ੍ਹਾ ਹੈ। ਵੀਰ ਸਾਵਰਕਰ ਕਿਸੇ ਦਾ ਕੋਈ ਸਾਵਰਕਰ ਸ਼ਹੀਦ ਸੀ? ਦੇਖੋ, ਵੀਰ ਸਾਵਰਕਰ ਸ਼ਹੀਦ ਸੀ, ਮੈਂ ਕਹਿੰਦਾ ਭੁੱਲਰ ਸਾਹਿਬ, ਹਰ ਇੱਕ ਸ਼ਹੀਦ ਦੀ, ਹਰ ਇੱਕ ਵੀਰ ਸਾਵਰਕਰ ਜਿਹੜਾ ਨੇ ਦੇਸ਼ ਦੀ ਖਾਤਰ ਲੜਾਈ ਲੜੀ ਹੈ। ਇੱਕ ਸਵਾਲ, ਬੜਾ ਸਧਾਰਨ ਸਵਾਲ ਕਰਦਾ ਭੁੱਲਰ ਸਾਹਿਬ, ਵੀਰ ਸਾਵਰਕਰ ਸ਼ਹੀਦ ਸਨ? ਮੈਂ ਕਹਿੰਦਾ ਉਹਨਾਂ ਦੇਸ਼ ਭਗਤ ਸੀਗੇ ਔਰ ਉਹਨਾਂ ਨੇ ਦੇਸ਼ ਭਗਤ ਸ਼ਹੀਦ ਸਨ ਵੀਰ ਸਾਵਰਕਰ। ਬਿਲਕੁਲ। ਕਮਲਜੀਤ ਸਿੰਘ, ਕਿਹੋ ਜਿਹੀ ਡਿਬੇਟ ਵੱਲ ਮੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਇੱਦਾਂ ਲੱਗ ਰਿਹਾ ਕਿ ਅਸਲ ਦੇ ਵਿੱਚ ਜਿਹੜੀ ਪ੍ਰੋਜੈਕਟ ਜਿਹੜਾ ਬੀਜੇਪੀ ਨੇ ਸ਼ੁਰੂ ਕੀਤਾ ਪੂਰੇ ਦੇਸ਼ ਦੇ ਵਿੱਚ, ਕਿ ਦੇਸ਼ ਦੇ ਅੰਦਰ ਪਹਿਲਾਂ ਹਰ ਵਿਰੋਧ ਦੀ ਆਵਾਜ਼ ਨੂੰ, ਹਰ ਲੋਕਾਂ ਦੀ ਆਵਾਜ਼ ਨੂੰ ਦੇਸ਼ ਧਰੋਹੀ ਦਾ ਨਾਮ ਦਿੱਤਾ ਜਾਵੇ, ਉਸ ਦੇ ਨਾਲ ਹੀ ਇਹ ਦੂਜਾ ਜਿਹੜਾ ਉਸਦਾ ਪਾਰਟ ਹੈ, ਕੰਪਲੀਮੈਂਟਰੀ ਪਾਰਟ, ਕਿ ਦੇਸ਼ ਭਗਤੀ ਦਾ ਇੱਕ ਨਵਾਂ ਮਾਡਲ ਜਿਹੜਾ ਹੈਗਾ ਦੁਨੀਆ ਦੇ ਸਾਹਮਣੇ ਖੜਾ ਕੀਤਾ ਜਾਵੇ। ਲੇਕਿਨ ਇਹਨਾਂ ਦੇ ਬਹੁਤ ਵੱਡਾ ਮੰਦਭਾਗਾ ਹੈ ਕਿ ਜਿਹੜਾ ਸਭ ਤੋਂ ਵੱਡਾ ਆਈਕਨ ਇਹਨਾਂ ਨੇ ਚੁਣਿਆ ਵੀਰ ਸਾਵਰਕਰ ਨੂੰ, ਇਹਨਾਂ ਨੇ ਦੇਸ਼ ਭਗਤ ਸਾਬਤ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਵਾਸਤੇ ਇਹਨਾਂ ਨੂੰ ਭਗਤ ਸਿੰਘ ਅਤੇ ਚੰਦਰ ਸ਼ੇਖਰ ਆਜ਼ਾਦ ਉਹਨਾਂ ਦੇ ਵਿਚਾਲੇ ਸੈਂਡਵਿਚ ਕਰਕੇ ਵੀਰ ਸਾਵਰਕਰ ਨੂੰ ਦੁਨੀਆ ਦੇ ਸਾਹਮਣੇ ਦੇਖਣ ਦੀ ਕੋਸ਼ਿਸ਼ ਕੀਤੀ। ਇਕੱਲੇ ਵੀਰ ਸਾਵਰਕਰ ਨੂੰ ਸਾਹਮਣੇ ਰੱਖੋ ਨਾ, ਫਿਰ ਜਦੋਂ ਉਹਨਾਂ ਦੀਆਂ ਕਲੀਮੈਂਸੀ ਪਟੀਸ਼ਨਾਂ ਸਾਹਮਣੇ ਨਾਲ ਰੱਖੋ, ਜਿਹੜੀਆਂ ਉਹਨਾਂ ਨੇ ਅੰਗਰੇਜ਼ਾਂ ਤੋਂ ਮਾਫੀਆਂ ਮੰਗੀਆਂ, ਜਿਹੜੀਆਂ ਉਹਨਾਂ ਨੇ ਅੰਗਰੇਜ਼ਾਂ ਨੂੰ ਵਾਰ ਵਾਰ ਜੇਲ੍ਹ ਦੇ ਵਿੱਚੋਂ ਚਿੱਠੀਆਂ ਭੇਜੀਆਂ ਕਿ ਮੇਰਾ ਕਰੈਕਟਰ ਬੜਾ ਚੰਗਾ ਹੈ, ਮੈਂ ਬੜਾ ਬੀਬਾ ਬੰਦਾ, ਮੈਨੂੰ ਛੱਡ ਦਿਓ ਜ਼ਰਾ ਜਲਦੀ, ਜਿਹੜੇ ਇਹ ਸਾਰਾ ਕੁਝ ਜਦੋਂ ਤੁਸੀਂ ਨਾਲ ਰੱਖੋਗੇ, ਫਿਰ ਇੰਡੀਪੈਂਡੈਂਟਲੀ ਦੇਖੀਏ ਆਪਾਂ ਦੇਸ਼ ਭਗਤ ਦੀ ਡੈਫੀਨੇਸ਼ਨ ਬਣਦੀ ਹੈ ਕਿਸੇ ਪਾਸੇ ਵੀਰ ਸਾਵਰਕਰ ਦੀ। ਸੋ ਵੀਰ ਸਾਵਰਕਰ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਅਤੇ ਚੰਦਰ ਸ਼ੇਖਰ ਬੋਸ ਉਹਨਾਂ ਦੇ ਵਿਚਾਲੇ ਸੈਂਡਵਿਚ ਕਰਕੇ ਦੇਸ਼ ਦੇ ਸਾਹਮਣੇ ਪਰੋਸਣ ਦੀ ਕੋਸ਼ਿਸ਼ ਹੈ, ਦੇਸ਼ ਇਹਨੂੰ ਸਵੀਕਾਰ ਨਹੀਂ ਕਰੇਗਾ, ਇਤਿਹਾਸ ਦੇ ਤੱਥ ਇਹਨੂੰ ਨਕਾਰਨਗੇ। ਰਾਜੀਵ ਗੌਰਵ ਸਰ, ਇਤਿਹਾਸ ਬਦਲਣ ਦੀ ਕੋਸ਼ਿਸ਼ ਹੋ ਰਹੀ ਹੈ ਜਾਂ ਇਤਿਹਾਸ ਨਵੇਂ ਸਿਰੇ ਤੋਂ ਲਿਖਣ ਦੀ ਕੋਸ਼ਿਸ਼ ਹੋ ਰਹੀ ਹੈ, ਜਾਂ ਅਸੀਂ ਰਾਸ਼ਟਰਵਾਦ ਦੇ ਮੁੱਦਿਆਂ ਅਤੇ ਦੇਸ਼ ਭਗਤੀ ਦੇ ਮੁੱਦਿਆਂ 'ਤੇ ਡਿਬੇਟ ਕਰੀਏ ਅਤੇ ਜਿਹੜੇ ਬਾਕੀ ਮੁੱਦੇ ਹੈਗੇ ਉਹਨਾਂ ਨੂੰ ਛੱਡ ਦਈਏ? ਅਜੀਤ ਦਾਰਾ, ਅਸੀਂ ਜਾ ਕੇ ਤੁਹਾਨੂੰ ਰਹੇ ਬਹੁਤ ਖਤਰਨਾਕ ਮੋੜ 'ਤੇ ਅਸੀਂ ਹੈਗੇ ਹਾਂ। RSS ਭਾਰਤੀ ਜਨਤਾ ਪਾਰਟੀ ਦੇ ਜਿਹੜੇ ਬਾਕੀ ਵਿੰਗ ਨੇ, ABP ਵਗੈਰਾ, ਉਹ ਸਾਰਿਆਂ ਨੇ ਬਹੁਤ ਸੋਚੀ ਸਮਝੀ ਪਲੈਨਿੰਗ ਦੇ ਤਹਿਤ ਇਤਿਹਾਸ ਨੂੰ ਤਹਿਸ ਨਹਿਸ ਕਰਨ ਦੀ ਕੋਸ਼ਿਸ਼ ਕੀਤੀ ਹੈ। ਵਰਤਮਾਨ ਦੌਰ ਦੇ ਵਿੱਚ ਵਾਰ ਵਾਰ ਜਦੋਂ ਦੇਸ਼ ਦੇ ਵਿੱਚ ਸੰਕਟ ਮੰਦੀਦਾ ਹੈ, ਟੈਕਸਟਾਈਲ ਮਿੱਲ ਦਾ ਸਵਾਲ ਹੈ ਕਿਵੇਂ ਬੰਦ ਹੋ ਰਹੀਆਂ ਨੇ ਟੈਕਸਟਾਈਲ ਉਦਯੋਗ, ਆਟੋਮੋਬਾਈਲ ਦੀ ਕੀ ਹਾਲ ਹੋ ਰਹੀ ਹੈ, ਜਦੋਂ ਜਦੋਂ ਇਸ ਤਰ੍ਹਾਂ ਦੀ ਗੱਲਾਂ ਸਮਾਜ ਗੱਲ ਕਰਨਾ ਚਾਹੁੰਦਾ, ਉਦੋਂ ਉਦੋਂ ਲਿਆ ਕੇ ਕੁਝ ਨਵਾਂ ਬਖੇੜਾ ਖੜਾ ਕਰਦੇ ਨੇ। ਵਰਨਾ ਕੋਈ ਪੁੱਛੇ, ਦੇਸ਼ ਜਾਣਦਾ ਭਗਤ ਸਿੰਘ ਦੇ ਨਾਲ ਤੁਲਨਾ ਕਰਨਾ, ਅਤੇ ਉਹ ਵੀ ਕਹਿਣਾ ਸਾਵਰਕਰ ਦੇ ਅਨੁਯਾਈ ਸੀ, ਇਸ ਤੋਂ ਵੱਡਾ ਭਗਤ ਸਿੰਘ ਦਾ ਅਪਮਾਨ ਕੀ ਹੋ ਸਕਦਾ? ਇਹ ਆਪਣੇ ਆਪ ਨੂੰ ਬਚਾਉਣ ਵਾਸਤੇ ਭਗਤ ਸਿੰਘ ਸ਼ਹੀਦ ਵਰਗੇ ਦਾ ਵੀ ਅਪਮਾਨ ਕਰ ਸਕਦੇ ਨੇ। ਇਹ ਅੱਜ ਵੇਖ ਕੇ, ਇਹ ਜਿਹੜਾ ਸ਼ਕਤੀ ਸਿੰਘ ਪ੍ਰਧਾਨ ਦਾ ਤੁਸੀਂ ਬਿਆਨ ਸੁਣਾਇਆ, ਉਹ ਬਹੁਤ ਦੁੱਖ ਦੀ ਗੱਲ ਹੈ, ਬਹੁਤ ਚਿੰਤਾ ਦੀ ਗੱਲ ਹੈ ਕਿ ਦੇਸ਼ ਦੇ ਵਿੱਚ ਕਿਸ ਤਰ੍ਹਾਂ ਦਾ ਝੂਠ ਫੈਲਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਇਸ ਤਰ੍ਹਾਂ ਇਤਿਹਾਸ ਬਦਲਿਆ ਨਹੀਂ ਜਾ ਸਕਦਾ, ਪਰ ਇਤਿਹਾਸ ਨੂੰ ਧੁਮਿਲ ਕਰਨ ਦੀ, ਇਤਿਹਾਸ ਦੇ ਵਿੱਚ ਨਵੇਂ ਝੂਠ ਪੈਦਾ ਕਰਨ ਦੀ ਝੂਠ ਦੀ ਫੈਕਟਰੀ ਲਾਈ ਹੋਈ ਹੈ, ਉਹ ਚਲਾ ਰਹੇ ਨੇ, ਅਤੇ ਵਰਤਮਾਨ ਜਿਹੜੇ ਸਮਾਜ ਦੇ ਮੁੱਦੇ ਨੇ ਉਹਨਾਂ ਤੋਂ ਧਿਆਨ ਹਟਾ ਰਹੇ ਨੇ। ਹਰ ਕੋਈ ਜਾਣਦਾ ਭਗਤ ਸਿੰਘ ਦਾ ਇੱਕ ਲੇਖ, ਮੈਂ ਨਾਸਤਿਕ ਕਿਉਂ ਹਾਂ, ਇੱਕ ਪਾਸੇ ਉਹ ਨਾਸਤਿਕ ਹੋਣ ਦੀ ਗੱਲ ਕਰਦੇ ਨੇ, ਅਤੇ ਸਾਵਰਕਰ ਕੀ ਇਹ ਕਰਦੇ ਨੇ? ਸਾਵਰਕਰ ਮਾਫੀ ਮੰਗਦੇ ਨੇ, ਭਗਤ ਸਿੰਘ ਕਹਿੰਦੇ ਨਹੀਂ ਮੈਂ ਨਹੀਂ ਮਾਫੀ ਮੰਗਣੀ, ਉਹ ਸ਼ਹੀਦ ਹੋ ਜਾਂਦੇ ਨੇ। ਇੱਕ ਪਾਸੇ ਉਹ ਕਹਿੰਦੇ ਤੁਸੀਂ ਮੈਨੂੰ ਹੁਕਮ ਕਰੋ ਅੰਗਰੇਜ਼ੋ, ਤੁਹਾਡੀ ਸਰਕਾਰ ਹੈ ਮਾਈ ਬਾਪ, ਤੁਸੀਂ ਹੁਕਮ ਕਰੋ, ਮੈਂ ਤੁਹਾਡੀ ਸੇਵਾ ਕਰਾਂਗਾ, ਅਤੇ ਦੂਜੇ ਪਾਸੇ ਭਗਤ ਸਿੰਘ ਇਹ ਗੱਲ ਕਹਿ ਕੇ, ਭਗਤ ਸਿੰਘ ਉਹਨਾਂ ਤੋਂ ਸਿੱਖ ਰਹੇ ਸੀ, ਉਹ ਉਹਨਾਂ ਦੇ ਭਗਤ ਸਿੰਘ ਦੇ ਗੁਰੂ ਸੀ ਸਾਵਰਕਰ, ਇਹ ਕਹਿਣਾ ਇਸ ਤੋਂ ਵੱਡਾ ਝੂਠ, ਇਸ ਤੋਂ ਵੱਡਾ ਗੁਨਾਹ ਹੋ ਨਹੀਂ ਸਕਦਾ, ਭਗਤ ਸਿੰਘ ਦਾ ਇਸ ਤੋਂ ਵੱਡਾ ਅਪਮਾਨ ਹੋ ਨਹੀਂ ਸਕਦਾ। ਬਟ ਇੱਕ ਗੱਲ ਕਹਿ ਦੇਣਾ ਚਾਹੁੰਦਾ KP ਸਿੰਘ ਜੀ, ਮੈਂ ਭਗਤ ਸਿੰਘ ਦੀ ਆਵਾਜ਼, ਭਗਤ ਸਿੰਘ ਦੇ ਵਿਚਾਰ, ਭਗਤ ਸਿੰਘ ਦੇ ਸੁਪਨਿਆਂ ਦੀ ਤਾਕਤ ਇਹੀ ਹੈ, ਉਹਦੀ ਸ਼ਹਾਦਤ ਦੀ ਤਾਕਤ ਇਹ ਹੈ ਕਿ ਦੇਸ਼ ਦਾ ਨਾਗਰਿਕ ਜਿਹੜਾ ਉਹ ਇਸ ਝੂਠ ਨੂੰ ਕਦੇ ਵੀ ਸਵੀਕਾਰ ਨਹੀਂ ਕਰੇਗਾ। ਇਹ ਭਗਤ ਸਿੰਘ ਦੀ ਆਵਾਜ਼ ਹੈ ਜਿਹੜੀ ਲੋਕਾਂ ਨੂੰ ਸੱਚ ਦੱਸੇਗੀ, ਤੇ ਬਿਲਕੁਲ ਖੁੱਲ੍ਹੇ ਨਾਤੇ ਬੋਲ ਕੇ ਕਹਿੰਦੀ ਹੈ।
ਤੁਸੀਂ ਲਗਾਤਾਰ ਗੱਲ ਕਰ ਲਓ। ਸਾਵਰਕਰ ਵਿਅਕਤੀਗਤ ਆਜ਼ਾਦੀ ਦੀ ਗੱਲ ਕਰਦਾ ਹੈ, ਭਗਤ ਸਿੰਘ ਦੇਸ਼ ਦੀ ਆਜ਼ਾਦੀ ਦੀ ਗੱਲ ਕਰਦਾ ਹੈ, ਸਮਾਜ ਦੀ ਆਜ਼ਾਦੀ ਦੀ ਗੱਲ ਕਰਦਾ ਹੈ, ਸਾਵਰਕਰ ਦੇਸ਼ ਨੂੰ ਵੰਡਣ ਦੀ ਗੱਲ ਕਰਦਾ ਹੈ, ਭਗਤ ਸਿੰਘ ਦੇਸ਼ ਨੂੰ ਜੋੜਨ ਦੀ ਗੱਲ ਕਰਦਾ ਹੈ। ਤੁਸੀਂ ਭਾਸ਼ਾ ਦੀ ਗੱਲ ਕਰ ਲਓ, ਤੁਸੀਂ ਜਾਤੀ ਦੀ ਗੱਲ ਕਰ ਲਓ, ਤੁਸੀਂ ਸੰਪਰਦਾਇਕਤਾ ਦੀ ਗੱਲ ਕਰ ਲਓ, ਇੱਕ ਪਾਸੇ ਸਾਵਰਕਰ ਖੜਾ, ਦੂਜੇ ਪਾਸੇ ਭਗਤ ਸਿੰਘ ਖੜਾ। ਇੰਨਾ ਹੀ ਨਹੀਂ, ਜੇ ਤੁਸੀਂ ਭਗਤ ਸਿੰਘ ਅਤੇ ਸਾਵਰਕਰ ਦੇ ਸਾਰੇ ਐਕਸ਼ਨ ਵੇਖ ਲਓ, ਸਾਵਰਕਰ ਨੇ ਲਗਾਤਾਰ ਜਿਹੜੇ ਮਾਮਲਿਆਂ 'ਚ ਆਏ ਉੱਥੋਂ ਦੂਜਿਆਂ ਨੂੰ ਅੱਗੇ ਵੀ ਕਰ ਦਿੱਤਾ, ਫਿਰ ਆਪਣੇ ਆਪ ਨੂੰ ਛੁਪਾ ਲਿਆ ਮੈਂ ਨਹੀਂ ਸੀ। ਇਸ ਤਰ੍ਹਾਂ ਦਾ ਡਰਪੋਕ ਭਗਤ ਸਿੰਘ ਨਹੀਂ ਹੋ ਸਕਦਾ। ਭਗਤ ਸਿੰਘ ਦਾ ਆਦਰਸ਼, ਭਗਤ ਸਿੰਘ ਦਾ ਕੋਈ ਗੁਰੂ, ਇਹ ਜਿਹਾ ਡਰਪੋਕ ਅਤੇ ਮਾਫ਼ੀ ਮੰਗਣ ਵਾਲਾ ਜਿਹੜਾ ਦੇਸ਼ ਦੇ ਸੁਪਨੇ ਦੇ ਨਾਲ ਖਿਲਵਾੜ ਕਰ ਰਿਹਾ ਸੀ, ਅਤੇ ਉਹਦੇ ਵਿਚਾਰ ਦੇ ਤਹਿਤ ਆਈਡੀਆ ਆਫ ਇੰਡੀਆ ਨਾਲ ਜਿਹੜੇ ਖਿਲਵਾੜ ਕਰ ਰਹੇ ਨੇ, ਉਹਨਾਂ ਦੀ ਇਸ ਗੱਲ ਨੂੰ ਸਵੀਕਾਰ ਨਹੀਂ ਕਰ ਸਕਦਾ। ਇੱਕ ਮਿੰਟ ਆ ਰਿਹਾ, ਇੱਕ ਛੋਟਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਵਾਂਗੇ। ਅਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਪਰਿਵਾਰ ਨੂੰ ਸੱਦਾ ਦਿੱਤਾ ਸੀਗਾ, ਉਹ ਵੀ ਇੱਥੇ ਇਸ ਡਿਬੇਟ ਦੇ ਵਿੱਚ ਸ਼ਾਮਿਲ ਹੋਣ, ਪਰ ਉਹਨਾਂ ਨੂੰ ਕੋਈ ਜ਼ਰੂਰੀ ਕੰਮ ਸੀਗਾ ਜਿਸ ਕਰਕੇ ਉਹ ਇਸ ਡਿਬੇਟ ਵਿੱਚ ਨਹੀਂ ਪਹੁੰਚ ਸਕਦੇ ਜੇ ਉਹ ਇੱਥੇ ਹੁੰਦੇ ਤਾਂ ਸ਼ਾਇਦ ਤੱਥ ਹੋਰ ਜ਼ਿਆਦਾ ਸਾਫ਼ ਹੁੰਦੇ। ਜਿਹੜੀ ਇੱਕ ਗੱਲ ਇਸ ਮੰਚ ਦੇ ਵਿੱਚ ਸਾਹਮਣੇ ਆ ਰਹੀ ਹੈ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਡਰਪੋਕ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੇ ਡਰਪੋਕ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਇਸ ਸਭ ਦੇ ਵਿਚਾਲੇ ਸਵਾਲ ਪੁੱਛਣ ਲਾਜ਼ਮੀ ਹੈ ਕਿ ਸੰਘ ਦਾ, ਬੀਜੇਪੀ ਦਾ ਹੀਰੋ ਕੌਣ ਹੈਗਾ। ਬ੍ਰੇਕ ਤੋਂ ਵਾਪਸ ਆ ਰਹੇ ਹਾਂ। ਸਵਾਲ ਅਸੀਂ ਇਹ ਪੁੱਛ ਰਹੇ ਹਾਂ ਇਸ ਡਿਬੇਟ ਦੇ ਵਿੱਚ, ਦਿੱਲੀ ਯੂਨੀਵਰਸਿਟੀ ਚੋਣਾਂ ਤੋਂ ਪਹਿਲਾਂ ਵਿਦਿਆਰਥੀਆਂ ਨੂੰ ਕਿਹੜੀ ਦੇਸ਼ ਭਗਤੀ ਸਿਖਾਈ ਜਾ ਰਹੀ ਹੈ? ਡਾਕਟਰ ਮਨੀਸ਼ ਸ਼ਰਮਾ, ਕੀ ਕਹੋਗੇ ਤੁਸੀਂ? ਸਰ, ਸਭ ਤੋਂ ਪਹਿਲਾਂ ਸਾਨੂੰ ਇਹ ਦੇਖਣਾ ਪਏਗਾ ਕਿ ਸਾਡੀ ਫਰੀਡਮ ਸਟਰਗਲ ਦੀ ਅਤੇ ਫਰੀਡਮ ਫਾਈਟਰ ਦੀ ਡੈਫੀਨੇਸ਼ਨ ਕੀ ਹੈ। ਕੀ ਆਪਾਂ ਵੀਰ ਸਾਵਰਕਰ ਜੀ ਨੂੰ ਅੱਗੇ ਰੱਖਣਾ ਚਾਹੁੰਦੇ ਹਾਂ, ਗਾਂਧੀ ਨੂੰ ਰੱਖਣਾ ਚਾਹੁੰਦੇ ਹਾਂ, ਕਿ ਭਗਤ ਸਿੰਘ ਨੂੰ ਜਾਂ ਕਿਸੇ ਹੋਰ ਨੂੰ ਵੀ? ਪਰ ਉਸ ਤੋਂ ਪਹਿਲਾਂ ਸਾਨੂੰ ਸਭ ਨੂੰ ਪਹਿਲੇ ਇਹ ਫੈਕਟਸ ਕਲੀਅਰ ਹੋਣੇ ਚਾਹੀਦੇ ਹੈ ਕਿ ਵੀਰ ਸਾਵਰਕਰ ਨੇ ਕੀ ਕੰਮ ਕੀਤਾ, ਭਗਤ ਸਿੰਘ ਜੀ ਨੇ ਕੰਮ ਕੀ ਕੀਤਾ ਅਤੇ ਗਾਂਧੀ ਨੇ ਕੀ ਕੰਮ ਕੀਤਾ। ਵੀਰ ਸਾਵਰਕਰ ਜੀ ਦੇ 3 ਫੇਜ਼ਿਸ, ਜਿਵੇਂ ਕਮਲਪ੍ਰੀਤ ਜੀ ਨੇ ਵੀ ਕਿਹਾ ਸੀ ਕਿ 3 ਫੇਜ਼ਿਸ ਹੈ, ਸਟਾਰਟਿੰਗ, ਮਿਡਲ ਅਤੇ ਲਾਸਟ। ਤੁਸੀਂ ਉਹਨਾਂ ਦਾ ਲਾਸਟ ਫੇਜ਼ ਸ਼ੁਰੂ ਕੀਤਾ। ਜੇ ਅਸੀਂ ਸਟਾਰਟ ਕੀਜੀਏ ਤਾਂ ਵੀਰ ਸਾਵਰਕਰ ਨੇ ਸਭਸੇ ਪਹਿਲੇ ਜੋ ਕੰਮ ਕੀਆ ਥਾ ਵੋ ਫਰੀਡਮ ਸਟਰਗਲ ਮੇਂ ਉਹਨੇ ਪਾਰਟੀਸਪੇਸ਼ਨ ਸ਼ੁਰੂਆਤ ਕੀ ਥੀ। ਉਹਨੇ ਫਲੈਗ ਡਿਜ਼ਾਇਨ ਕੀਆ ਥਾ ਫਰੀਡਮ ਸਟਰਗਲ ਕਾ, ਜਿਸਕੋ ਕਿ ਹਮ ਲੋਗੋਂ ਨੇ ਯੂਜ਼ ਵੀ ਕੀਆ ਥਾ। ਇੱਕ ਵੋ ਫੇਜ਼ ਹੈ, ਲੇਟੈਸਟ ਸਟੇਜ ਪਰ ਜਬ ਵੋ ਆਪਣੀ ਬਾਤ ਰੱਖਤੇ ਹੈ ਕਿ ਮੈਂ ਕੁਛ ਕਰਨਾ ਚਾਹਤਾ ਹੂੰ ਬਟ ਵੋ ਨਹੀਂ ਕਰ ਪਾ ਰਹੇ। ਫਿਰ ਉਸਕੇ ਸਾਥ ਇੱਕ ਇਹ ਦੇਖਣਾ ਪੜੇਗਾ ਕਿ ਕਿਆ ਤੁਸੀਂ ਇਸ ਦੇਸ਼ ਨੂੰ ਸਿਰਫ ਇੱਕ ਰਿਲੀਜਨ ਦੇ ਨਾਲ ਜੋੜਨਾ ਚਾਹੁੰਦੇ ਹੈ ਜਾਂ ਤੁਸੀਂ ਹੋਰਾਂ ਨੂੰ ਵੀ ਮਿਕਸ ਕਰਨਾ ਚਾਹੁੰਦੇ ਹੋ। ਜਿਵੇਂ ਤੁਸੀਂ ਕਿਹਾ ਸੀ ਕਿ ਬਈ ਉਹ ਸਭ ਦੀ ਗੱਲ ਰੱਖਣਾ ਚਾਹੁੰਦੇ ਸੀ, ਸਭ ਦਾ ਵਿਕਾਸ ਕਰਨਾ ਚਾਹੁੰਦੇ, ਜਿਵੇਂ ਗਾਂਧੀ ਨੇ ਵੀ ਕਿਹਾ ਸੀ। ਅਤੇ ਉਹ ਕਹਿੰਦੇ ਨੇ ਸਾਵਰਕਰ, ਇੱਕ ਸਟੇਟਮੈਂਟ ਉਹਨਾਂ ਦੀ ਮੈਂ ਕੋਟ ਕਰਨਾ ਚਾਹਾਂਗਾ, ਜਦੋਂ ਅੰਬੇਡਕਰ ਨੇ ਆਪਣਾ ਰਿਲੀਜਨ ਚੇਂਜ ਕੀਤਾ ਸੀ ਕਿ ਜਦੋਂ ਉਹ ਬੁੱਧੀਜ਼ਮ ਵਿੱਚ ਆਏ ਸੀ, ਨਾ ਹੀ ਸੈਡ ਕਿ ਬਈ ਤੁਸੀਂ ਹੁਣ ਪੱਕੇ ਹਿੰਦੂ ਬਣ ਗਏ ਹੋ। ਤਾਂ ਸਾਨੂੰ ਇਹ ਦੇਖਣਾ ਪਵੇਗਾ ਕਿ ਸਾਡਾ ਫਰੀਡਮ ਸਟਰਗਲ ਦਾ ਜੋ ਡੈਫੀਨੇਸ਼ਨ ਹੈ ਕੀ ਹੈ, ਪਲੱਸ ਜੋ ਦੋਨੋਂ ਪਾਰਟੀ ਜੋ ਕਰ ਰਹੀ ਹੈ, ਜੋ ਅਭੀ ਆਪਣੇ ਜੋ ਕਲਿਪਿੰਗ ਦਿਖਾਈ ਹੈ, ਕਿਆ ਵੋ ਦੇਸ਼ ਕੇ ਹਿੱਤ ਮੇਂ ਹੈ, ਹਮ ਕਿਆ ਡਿਫਾਈਨ ਕਰਨਾ ਚਾਹਤੇ ਹੈ, ਦੇਸ਼ ਭਗਤੀ ਕੋ ਕਿਸ ਲੈਵਲ ਪਰ ਲੈ ਕੇ ਜਾਣਾ ਚਾਹਤੇ ਹੈ, ਯੇ ਹਮੇ ਆਪਣੇ ਸਟੂਡੈਂਟਸ ਕੋ ਬਤਾਨਾ ਪੜੇਗਾ ਕਿ ਦੇਸ਼ ਭਗਤੀ ਕਿਸੀ ਇੱਕ ਪੈਰਾਮੀਟਰ ਸੇ ਨਹੀਂ ਨਾਪੀ ਜਾ ਸਕਤੀ, ਕਿਸੀ ਇੱਕ ਆਪ ਜੋ ਕਾਮ ਕਰ ਰਹੇ ਹੈ। ਮਨੀਸ਼ ਸ਼ਰਮਾ, ਤੁਸੀਂ ਇੱਕ ਜ਼ਿਕਰ ਕੀਤਾ ਕਿ ਵੀਰ ਸਾਵਰਕਰ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਮਹਾਤਮਾ ਗਾਂਧੀ, ਸਾਡਾ ਹੀਰੋ ਕੌਣ ਹੋਣਾ ਚਾਹੀਦਾ, ਕੌਣ ਹੋਣਾ ਚਾਹੀਦਾ ਹੀਰੋ? ਜੋ ਹਮਾਰੀ ਬਾਤ ਕੋ ਸਭ ਤੱਕ ਲੈ ਕੇ ਜਾਏ, ਤੁਸੀਂ ਤੁਸੀਂ ਡਿਫਾਈਨ ਕਰੋ ਨਾ, ਤੁਸੀਂ ਪ੍ਰੋਫੈਸਰ ਹੋ, ਤੁਸੀਂ ਪੜਾਉਂਦੇ ਹੋ ਵਿਦਿਆਰਥੀਆਂ ਨੂੰ, ਬਿਲਕੁਲ ਕੌਣ ਕੌਣ ਹੀਰੋ ਹੋਣਾ ਚਾਹੀਦਾ, ਮਹਾਤਮਾ ਗਾਂਧੀ, ਵੀਰ ਸਾਵਰਕਰ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਮਹਾਤਮਾ ਗਾਂਧੀ? ਮਹਾਤਮਾ ਗਾਂਧੀ ਹੀਰੋ ਹੋਣਾ ਚਾਹੀਦਾ। ਮਹਾਤਮਾ ਗਾਂਧੀ, ਇੱਕ ਚੀਜ਼ ਮੈਂ ਔਰ ਆਪਕੋ ਡਿਫਾਈਨ ਕਰਤਾ ਹੂੰ, ਭਗਤ ਸਿੰਘ ਦੀ ਆਈਡੀਓਲੋਜੀ ਨਾਲ ਤੁਸੀਂ ਮੈਚ ਨਹੀਂ ਕਰਦੇ? ਮੈਚ ਕਰਤਾ ਹੂੰ, ਪਰ ਕਿਉਂਕਿ ਉਨ੍ਹੋਂਨੇ ਵੀ ਵਾਇਲੈਂਸ ਕੇ ਸਾਥ ਨਾਨ ਵਾਇਲੈਂਸ ਕੋ ਇਸਤੇਮਾਲ ਕੀਆ ਥਾ, ਜਬ ਉਨ੍ਹੋਂਨੇ ਬੰਬ ਫੈਂਕਾ ਹੈ ਔਰ ਜਬ ਵੋ ਸਭ ਕੁਛ ਕੀਆ ਹੈ, ਆਪਣੇ ਆਪ ਕੋ ਉਨ੍ਹੋਂਨੇ ਵਹਾਂ ਖੜਾ ਕਰ ਦਿਆ ਕਿ ਮੇਰੇ ਕੋ ਆਪ ਅਰੈਸਟ ਕਰ ਸਕਤੇ ਹੋ, ਔਰ ਮੈਨੇ ਕੋਈ ਐਸਾ ਗਲਤ ਕੰਮ ਨਹੀਂ ਕੀਆ, ਕਿਸੀ ਕੀ ਜਾਨ ਨਹੀਂ ਲਈ। ਭਗਤ ਸਿੰਘ ਦੀ ਲੋੜ ਹੈ ਜਾਂ ਮਹਾਤਮਾ ਗਾਂਧੀ ਦੀ ਲੋੜ ਹੈ ਜਾਂ ਵੀਰ ਸਾਵਰਕਰ ਦੀ ਲੋੜ ਹੈ? ਮਹਾਤਮਾ ਗਾਂਧੀ ਔਰ ਭਗਤ ਸਿੰਘ ਦੋਨੋਂ ਕੀ ਜ਼ਰੂਰਤ ਹੈ? ਵੀਰ ਸਾਵਰਕਰ ਦੀ ਲੋੜ ਨਹੀਂ ਹੈਗੀ। ਵੀਰ ਸਾਵਰਕਰ ਕੇ ਜੋ ਬਹੁਤ ਸਾਰੇ ਪੁਆਇੰਟਸ ਹੈ ਜੋ ਕਿ ਹਮ ਸਿਰਫ ਉਨਕੋ ਨੈਗੇਟਿਵਿਟੀ ਮੇਂ ਕਾਊਂਟ ਕਰ ਰਹੇ ਹੈ, ਵੋ ਉਨਕੋ ਛੋੜ ਕਰ ਬਾਕੀ ਉਨਕੇ ਬਹੁਤ ਸਾਰੇ ਪੋਜ਼ਿਟਿਵ ਪੁਆਇੰਟਸ ਹੈ, ਵੋ ਆਪਕੋ ਦੇਖਨੇ ਕੀ ਜ਼ਰੂਰਤ ਹੈ। ਠੀਕ ਹੈ, ਹਰਜੀਤ ਸਿੰਘ ਬੱਲਰ, ਸਵਾਲ ਇਹ ਹੈਗਾ, ਤੁਹਾਡਾ ਹੀਰੋ ਕੌਣ ਹੈ? ਦੇਖੋ, ਜਿਹੜੀ ਕਿੱਥੇ ਗੱਲ ਆਈ ਤੁਸੀਂ ਵੀ ਰੱਖੀ ਕਿ ਸ਼ਹੀਦ ਭਗਤ ਸਿੰਘ ਹੀਰੋ ਹੈਗਾ ਜਾਂ ਮਹਾਤਮਾ ਗਾਂਧੀ ਹੀਰੋ ਹੈਗਾ, ਇਹ ਤੁਸੀਂ ਕਿਸੇ ਵੀ ਯੂਨੀਵਰਸਿਟੀ, ਕਿਸੇ ਵੀ ਸਕੂਲ, ਕਿਸੇ ਕਾਲਜ ਜਾ ਕੇ, ਚਾਹੇ ਸ਼ਹੀਦ ਭਗਤ ਸਿੰਘ ਹੁਣਾਂ ਨੂੰ ਪਿਛਲੀਆਂ ਸਰਕਾਰਾਂ ਨੇ ਕਿਤਾਬਾਂ 'ਚੋਂ ਕਿਤੇ ਵੀ ਕੱਢਤਾ, ਤੁਹਾਡਾ ਹੀਰੋ ਕੌਣ ਹੈ ਜੀ? ਤੁਹਾਡਾ ਹੀਰੋ ਕੌਣ ਹੈ? ਮੇਰਾ ਸਵਾਲ ਬੜਾ ਸਵਾਲ ਹੈ, ਇੱਕ ਮਿੰਟ, ਉਸੇ ਗੱਲ 'ਤੇ ਆ ਰਿਹਾ ਜੀ, ਚਾਹੇ ਉਹਨਾਂ ਨੇ ਕਿਤਾਬਾਂ 'ਚ ਸਿਰਫ ਸਾਨੂੰ ਇੱਕ ਹੀ ਤਲਾ ਜਿਹੜਾ ਉਹ ਪੜ੍ਹਾਇਆ ਗਿਆ, ਇੱਕੋ ਹੀ ਤਲੇ ਨੂੰ ਜਿਹੜਾ ਹੈਗਾ ਰੋਸ਼ਨ ਕੀਤਾ ਗਿਆ, ਉਹਨਾਂ ਦੀ ਬੁੱਤ ਲਾਏ ਗਏ, ਉਹਨਾਂ ਦੀਆਂ ਵਰਸੀਆਂ ਬਣਾਈਆਂ ਗਈਆਂ, ਉਹਨਾਂ ਸਭ ਕੁਝ ਕੀਤਾ ਗਿਆ, ਲੇਕਿਨ ਉਸ ਦੇ ਬਾਵਜੂਦ ਵੀ ਸ਼ਹੀਦ ਭਗਤ ਸਿੰਘ ਦੀ ਸੋਚ ਕਿਤੇ ਨਹੀਂ ਮਰੀ। ਅੱਜ ਕਿਤੇ
ਉਹ ਹੀਰੋ ਹੈਗਾ ਤਾਂ ਹੀ ਸੋਚਦਾ ਹੈ ਨਾ। ਵੀਰ ਸਾਵਰਕਰ ਹੀਰੋ ਹੈ ਤੁਹਾਡੇ? ਦੇਖੋ ਵੀਰ ਸਾਵਰਕਰ ਆਪਣੀ ਜਗ੍ਹਾ ਤੇ ਹੀਰੋ ਨੇ, ਸ਼ਹੀਦ ਭਗਤ ਸਿੰਘ ਆਪਣੀ ਜਗ੍ਹਾ ਤੇ ਹੀਰੋ ਨੇ। ਸ਼ਹੀਦ ਭਗਤ ਸਿੰਘ ਦੀ ਤੁਲਨਾ ਕੀਤੀ ਜਾ ਸਕਦੀ ਹੈ ਕਿ ਨਹੀਂ? ਇੱਕ ਪਾਸੇ ਫਾਂਸੀ ਰੱਸਾ ਚੁੰਮਿਆ ਜਾ ਰਿਹਾ, ਇੱਕ ਪਾਸੇ ਰਹਿਮ ਦੀ ਅਪੀਲ ਕੀਤੀ ਜਾ ਰਹੀ ਹੈ। ਆਹ ਮੇਰੇ ਕੋਲ ਪਟੀਸ਼ਨਾਂ ਪਈਆਂ ਦੋਨੋਂ, ਭਗਤ ਸਿੰਘ ਦੀ ਪਟੀਸ਼ਨ ਪਈ ਹੈ, ਆਹ ਵੀਰ ਸਾਵਰਕਰ ਦੀ ਪਟੀਸ਼ਨ ਪਈ ਹੈ। ਵੀਰ ਸਾਵਰਕਰ ਦੀ ਪਟੀਸ਼ਨ ਦੇ ਵਿੱਚੋਂ ਮੈਂ ਦੋ ਸ਼ਬਦ ਪੜ੍ਹ ਕੇ ਤੁਹਾਨੂੰ ਦੱਸ ਦਿੰਦਾ, ਧਿਆਨ ਨਾਲ ਸੁਣ ਲਿਓ। ਇਸ ਲਈ ਹਜ਼ੂਰ ਕਿਆ ਮੁਝੇ ਭਾਰਤੀ ਜੇਲ੍ਹ ਮੇ ਭੇਜ ਕਰ ਜਾਂ ਮੁਝੇ ਦੂਸਰੇ ਕੈਦੀਓ ਕੀ ਤਰ੍ਹਾਂ ਸਧਾਰਨ ਕੈਦੀ ਘੋਸ਼ਿਤ ਕਰਕੇ ਇਸ ਵਿਸ਼ਮ ਪਰਿਸਥਿਤੀ ਸੇ ਬਾਹਰ ਨਿਕਾਲਨੇ ਕੀ ਕਿਰਪਾ ਕਰੇਂਗੇ? ਮੈਂ ਕਿਸੇ ਤਰਜੀਹੀ ਵਿਵਹਾਰ ਕੀ ਮੰਗ ਨਹੀਂ ਕਰ ਰਹਾ ਹੂੰ, ਜਬਕਿ ਮੈਂ ਮਾਨਤਾ ਹੂੰ ਕਿ ਇੱਕ ਰਾਜਨੀਤਿਕ ਬੰਦੀ ਹੋਣੇ ਕੇ ਨਾਤੇ ਮੈਂ ਕਿਸੀ ਵੀ ਸਵਤੰਤਰ ਦੇਸ਼ ਕੇ ਸਭੇ ਪ੍ਰਸ਼ਾਸਨ ਸੇ ਐਸੀ ਆਸ਼ਾ ਰੱਖ ਸਕਤਾ ਥਾ। ਮੈਂ ਤੋ ਬਸ ਐਸੀ ਰਾਇਤੋਂ ਔਰ ਇਨਾਇਤੋਂ ਕੀ ਮੰਗ ਕਰ ਰਹਾ ਹੂੰ। ਭਗਤ ਸਿੰਘ ਨੇ ਕਦੇ ਰਾਇਤਾਂ ਤੇ ਰਾਇਤਾਂ ਨਹੀਂ ਮੰਗੀਆਂ ਸੀ ਪਲਰ ਸਾਹਿਬ। ਇਸ ਗੱਲ ਤੇ ਆਪ ਮੇਰੇ ਕੋ ਪਟੀਸ਼ਨਾਂ ਪਈਆਂ ਦੋਨੋਂ, ਤੁਸੀਂ ਇਹਨੂੰ ਖਾਰਜ ਕਰ ਸਕਦੇ ਹੋ। ਚਲੋ ਮੇਰੇ ਕੋਲ ਜਵਾਬ ਲੈ ਲਓ। ਸਾਵਰਕਰ ਕੋ 56 ਰੁਪਏ ਪੈਨਸ਼ਨ ਵੀ ਮਿਲਤੀ ਥੀ ਬ੍ਰਿਟਿਸ਼ ਗਵਰਨਮੈਂਟ ਕੇ। ਮੇਰੇ ਕੋਲ ਇੱਕ ਪੁਆਇੰਟ ਉਹਦਾ ਜਵਾਬ ਲੈ ਲਓ ਹੁਣ ਤੁਸੀਂ। ਹਾਂਜੀ, ਦੋਨਾਂ ਦੀ ਜਿਹੜੀ ਲੜਾਈ ਸੀਗੀ ਉਹ ਨੋ ਡਾਊਟ ਸਾਵਰਕਰ ਜੀ ਨੇ ਉਹਨੂੰ ਸਟਾਰਟ ਕੀਤਾ ਸੀ, ਲੇਕਿਨ ਆਜ਼ਾਦੀ ਦਾ ਨਾਰਾ ਲਾਉਣਾ ਸ਼ੁਰੂ ਕੀਤਾ ਸੀ, ਝੰਡਾ ਬਣਾਇਆ ਜਿਸ ਤਰ੍ਹਾਂ ਇਹਨਾਂ ਨੇ ਕਿਹਾ, ਲੇਕਿਨ ਦੋਨਾਂ ਦੀ ਲੜਾਈ ਦੇ ਵਿੱਚ ਇੱਕ ਡਿਫਰੈਂਸ ਸੀਗਾ। ਇੱਕ ਬਿਲਕੁਲ ਜਿਹਨੂੰ ਆਪਾਂ ਗਰਮ ਖਿਆਲੀ ਕਹਿੰਦੇ ਹਾਂ, ਦੂਸਰਾ ਜਦੋਂ ਭਗਤ ਸਿੰਘ ਗਰਮ ਖਿਆਲੀ ਸੀ, ਬਿਲਕੁਲ ਗਰਮ ਖਿਆਲੀ ਸੀ ਭਗਤ ਸਿੰਘ ਗਰਮ ਖਿਆਲੀ ਸੀ ਅਗਰ ਦੇਸ਼ ਦੀ ਆਜ਼ਾਦੀ ਮੰਗਣ ਵਾਲੇ ਨਹਿਰੂ ਵੀ ਸੀ, ਮਹਾਤਮਾ ਗਾਂਧੀ ਵੀ ਸੀ, ਉਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਦਿੱਤਾ ਜਾਂਦਾ ਸੀ। ਮੈਂ ਤਾਂ ਸਵਾਲ ਬੜਾ ਸਧਾਰਨ ਕੀਤਾ, ਤੁਹਾਡਾ ਹੀਰੋ ਕੌਣ ਹੈ? ਸਰ ਮੈਨੂੰ ਸਵਾਲ ਦਾ ਜਵਾਬ ਦੇ ਦਿਓ। ਸਾਵਰਕਰ ਕੇ ਨਾਮ ਪਰ ਸਟੈਂਪ ਵੀ ਹੈ, ਪੋਸਟਲ ਸਟੈਂਪ ਵੀ ਹੈ, ਉਨਕੋ ਇੱਜ਼ਤ ਮਿਲੀ ਹੈ ਨੋ ਡਾਊਟ, ਪਰ ਲੇਕਿਨ ਹਮੇ ਵੋ ਦੇਖਣਾ ਪੜੇਗਾ ਕਿਸ ਵਜ੍ਹਾ ਸੇ ਮਿਲੀ ਹੈ ਉਨਕੋ। ਜੋ ਇੱਕ ਗਲਤ ਕਾਮ ਹੈ ਉਸ ਚੀਜ਼ ਕੋ ਹਮ ਲੋਗ ਪੋਜ਼ਿਟਿਵ ਮੇਂ ਨਹੀਂ ਲੈ ਸਕਤੇ, ਹਮੇ ਵੋ ਚੀਜ਼ ਕੋ ਦੇਖਣਾ ਪੜੇਗਾ। ਇਹ ਚੀਜ਼ ਬਤਾ ਦੀ ਆਪਕੋ ਕਿ ਜੋ ਉਨਕੇ ਪੋਜ਼ਿਟਿਵ ਥੇ, ਪੁਲਰ ਸਾਹਿਬ ਪੰਜਾਬੀ ਚ ਗੱਲ ਕਰੀਏ ਜ਼ਿਆਦਾ ਬਿਹਤਰ ਹੋਗਾ। ਜੋ ਤਾਂ ਮੈਨੂੰ ਜਿਹੜੇ ਉਹਨਾਂ ਦੇ ਤੁਹਾਡਾ ਹੀਰੋ ਤੁਸੀਂ ਦੱਸ ਨਹੀਂ ਸਕਦੇ, ਜਦੋਂ ਤੁਸੀਂ ਕਨਫਿਊਜ਼ ਹੋ ਗਏ ਨਾ। ਸਵਾਲ ਇਹ ਹੈ ਮੈਂ ਕਹਿੰਦਾ ਕਿ ਸ਼ਹੀਦ ਭਗਤ ਸਿੰਘ, ਸ਼ਹੀਦ ਭਗਤ ਸਿੰਘ ਜਿਹੜਾ ਹੈ ਹਰ ਬੱਚੇ ਦਾ ਜਿਹੜਾ ਹੀਰੋ ਹੈ। ਹਾਂਜੀ ਹਾਂਜੀ ਗੁਦਾਰਾ ਸਾਹਿਬ, ਮੈਂ ਹੁਣ ਇਹ ਜਿਹੜੀ ਇਹਨਾਂ ਨੇ ਡਿਬੇਟ ਨੂੰ ਜਿਸ ਤਰੀਕੇ ਨਾਲ ਮੋੜਤਾ ਹੈਗਾ, ਇਹ ਕਹਿੰਦੇ ਭਗਤ ਸਿੰਘ ਸਾਰਿਆਂ ਦਾ ਹੀਰੋ ਹੈਗਾ, ਫਿਰ ਭਗਤ ਸਿੰਘ ਦੇ ਨਾਲ ਇਹ ਵੀਰ ਸਾਵਰਕਰ ਦੀ ਤੁਲਨਾ ਕਿਉਂ ਕਰਨਾ ਚਾਹ ਰਹੇ ਆ? ਸੁਭਾਸ਼ ਚੰਦਰ ਬੋਸ ਦੀ ਤੁਲਨਾ ਕਿਉਂ ਕਰਨਾ ਚਾਹ ਰਹੇ ਆ? ਸਰ ਮੈਂ ਤੁਹਾਨੂੰ ਸ਼ੁਰੂ 'ਚ ਕਿਹਾ ਇਹ ਕੋਈ ਤੁਲਨਾ ਨਹੀਂ ਕਰ ਰਹੇ, ਨਾ ਹੀ ਭਗਤ ਸਿੰਘ ਇਹਨਾਂ ਦਾ ਹੀਰੋ ਹੈ। ਜੇ ਇਹਨਾਂ ਦਾ ਭਗਤ ਸਿੰਘ ਹੀਰੋ ਹੈ ਤਾਂ ਸਾਵਰਕਰ ਇਹਨਾਂ ਦਾ ਹੀਰੋ ਨਹੀਂ ਹੋ ਸਕਦਾ, ਇਹਦੇ ਵਿੱਚ ਬਹੁਤ ਸਾਫ਼ ਗੱਲ ਹੈ। ਬਲਕਿ ਹੁਣ ਇਹਨਾਂ ਨੇ ਕਿਹਾ ਭਗਤ ਸਿੰਘ ਜ਼ਿੰਦਾ ਹੈ, ਮੈਂ ਵੀ ਕਿਹਾ ਭਗਤ ਸਿੰਘ ਦਾ ਵਿਚਾਰ ਹੈ, ਭਗਤ ਸਿੰਘ ਦੀ ਆਪਦੀ ਪਰਸਨੈਲਿਟੀ ਹੈ, ਭਗਤ ਸਿੰਘ ਦੀ ਸ਼ਹਾਦਤ ਹੈ, ਉਹਨੂੰ ਜ਼ਿੰਦਾ ਰੱਖੇਗੀ। ਭਗਤ ਸਿੰਘ ਦੇ ਵਿਚਾਰ ਦੇਸ਼ ਦੇ ਵਿੱਚ, ਗਾਂਧੀ ਦਾ ਵਿਚਾਰ ਇਸ ਦੇਸ਼ ਦੀ ਆਜ਼ਾਦੀ ਲੜਨ ਵਾਲੇ ਬਹੁਤ ਸਾਰੇ ਲੋਕਾਂ ਦੇ ਵਿਚਾਰ, ਉਹਨਾਂ ਨੇ ਇਸ ਦੇਸ਼ ਦੀ ਆਵਾਜ਼ ਨੂੰ ਜ਼ਿੰਦਾ ਰੱਖਣਾ ਹੈ, ਜਿਹੜੀ ਬਰਾਬਰੀ ਦੀ ਵਿਚਾਰ ਹੈ। ਸਾਵਰਕਰ ਦਾ ਨਾਂ ਲਿਆ ਕੇ ਵਿੱਚ ਭਗਤ ਸਿੰਘ ਦੀ ਸ਼ਹਾਦਤ ਨੂੰ, ਭਗਤ ਸਿੰਘ ਦੇ ਵਿਚਾਰ ਨੂੰ ਮਾਰਨ ਦੀ ਕੋਸ਼ਿਸ਼ ਕਰ ਰਹੀ ਆ ਆਰਐਸਐਸ ਏਬੀਵੀਪੀ, ਸਾਡੇ ਸਾਹਮਣੇ ਸਵਾਲ ਹੈ। ਠੀਕ ਹੈ, ਇਸ ਕਰਕੇ ਜਦੋਂ ਤੁਸੀਂ ਸਵਾਲ ਪੁੱਛਦੇ ਹੋ ਭੁੱਲਰ ਸਾਹਿਬ ਨੂੰ ਪੰਜਾਬੀ 'ਚ ਬੋਲਣਾ ਕਿ ਹਿੰਦੀ 'ਚ ਬੋਲਣਾ, ਇਹ ਵੀ ਭੁੱਲ ਜਾਂਦਾ ਹੈ, ਕਿਉਂਕਿ ਨਵੀਂ ਗੱਲ ਹੋ ਰਹੀ ਹੈ ਨਾ, ਇੱਕ ਨਵਾਂ ਏਜੰਡਾ ਲਿਆ, ਨਵਾਂ ਏਜੰਡਾ ਲਿਆ। ਨਹੀਂ, ਸੋਚ ਸਮਝ ਕੇ ਕਹਿ ਰਿਹਾ। ਜਦੋਂ ਤੁਸੀਂ ਪਹਿਲਾਂ ਇਹ ਪੁਆਇੰਟ ਕਲੀਅਰ ਕਰ ਦਿਓ ਕਿ ਹਿੰਦੀ ਤੁਹਾਡੀ ਲੈਂਗੁਏਜ ਹੈਗੀ ਕਿ ਨਹੀਂ ਹੈਗੀ। ਸਰ ਮੇਰੀ ਹਿੰਦੀ ਹੈ, ਮੈਂ ਹਿੰਦੀ ਸਪੀਕਿੰਗ, ਬਸ ਫਿਰ ਜੀ ਤੱਕ ਪੁਆਇੰਟ ਆਊਟ ਨਹੀਂ ਕਰ ਸਕਦਾ। ਪੁਆਇੰਟ ਇਹ ਨਹੀਂਗਾ, ਪੁਆਇੰਟ ਇਹ ਹੈਗਾ ਕਿ ਜਦੋਂ ਤੁਸੀਂ ਭਗਤ ਸਿੰਘ ਦੇ ਵਿਚਾਰ ਨੂੰ ਜਿਹੜਾ ਸੰਪਰਦਾਇਕਤਾ ਦੇ ਖਿਲਾਫ ਸੀ, ਜਿਹੜਾ ਭਾਸ਼ਾ ਦੇ ਵਿੱਚ ਬਰਾਬਰੀ ਦਾ ਖਿਆਲ ਵਿਚਾਰ ਸੀ, ਸਾਰੇ ਸਮਾਜ ਦਾ ਵਿਚਾਰ ਸੀ, ਉਹਨੂੰ ਮਾਰਨ ਦੀ ਨਵੀਂ ਤਰਕੀਬ ਸੋਚ ਕੇ ਆ ਦਿੱਲੀ ਡੀ ਯੂ ਚ ਜਿਹੜਾ ਕੀਤਾ, ਇਸ ਕਰਕੇ ਤੁਹਾਡੀ ਸ਼ੁਰੂਆਤ ਚ ਇੱਕ ਸਵਾਲ ਰਾਜੀਵ ਦੁਆਰਾ ਹਰੀ ਹਿੰਦੀ ਵਾਲਾ ਚੱਕ ਰਿਹਾ ਹੈਗਾ, ਉਹ ਮੈਂ ਭੁੱਲਰ ਸਾਹਿਬ ਨੇ ਹਿੰਦੀ 'ਚ ਪੰਜਾਬੀ ਮਿਕਸ ਕੀਤੀ ਹੈ, ਪੰਜਾਬੀ ਹਿੰਦੀ, ਮੇਰਾ ਉਹ ਸਵਾਲ ਨਹੀਂ ਹੈਗਾ। ਮੇਰਾ ਸਵਾਲ ਇਹ ਹੈਗਾ, ਹਿੰਦੀ ਅਤੇ ਹਿੰਦੂਤਵ ਦਾ ਸਵਾਲ ਤਾਂ ਨਹੀਂ ਵੱਡਾ ਕੀਤਾ ਜਾ ਰਿਹਾ ਇਹ ਡਿਬੇਟ ਛੇੜ ਕੇ? ਮੈਨੂੰ ਲੱਗਦਾ ਇਹ ਹੈ ਕਿ ਅਸਲ ਗੱਲ ਦੇ ਵਿੱਚ ਅਸਲੀ ਮੁੱਦਾ ਇਹੀ ਹੈ ਜਿਹੜਾ ਡੂਸੂ ਦੇ ਪ੍ਰੈਜ਼ੀਡੈਂਟ ਨੇ ਕਿਹਾ। ਉਹਨਾਂ ਨੇ ਬੜਾ ਜ਼ੋਰ ਦੇ ਕੇ ਕਿਹਾ ਕਿ ਭਗਤ ਸਿੰਘ ਵੀਰ ਸਾਵਰਕਰ ਤੋਂ ਪ੍ਰੇਰਿਤ ਸੀ। ਜੇ ਭਗਤ ਸਿੰਘ ਵੀਰ ਸਾਵਰਕਰ ਤੋਂ ਪ੍ਰੇਰਿਤ ਹੁੰਦੇ ਤਾਂ ਭਗਤ ਸਿੰਘ ਵੀ ਮਾਫ਼ੀ ਮੰਗਦੇ ਅੰਗਰੇਜ਼ ਸਰਕਾਰ ਤੋਂ। ਭਗਤ ਸਿੰਘ ਸੰਪਰਦਾਇਕਤਾ ਦੇ ਖਿਲਾਫ ਜਿਹੜਾ ਹੈਗਾ ਇੰਨਾ ਤਿੱਖਾ ਲੇਖ ਨਾ ਲਿਖਦੇ, ਇਹ ਤਾਂ ਗਰਮ ਖਿਆਲੀ ਕਰ ਰਹੇ ਭਗਤ ਸਿੰਘ ਨੂੰ। ਹਾਂ, ਭਗਤ ਸਿੰਘ ਗਰਮ ਖਿਆਲੀ ਸੀ ਜਾਂ ਨਰਮ ਖਿਆਲੀ ਸੀ, ਲੇਕਿਨ ਭਗਤ ਸਿੰਘ ਆਪਣੇ ਸਮੇਂ ਦਾ ਬੜਾ ਜ਼ਬਰਦਸਤ ਵਿਦਵਾਨ ਸੀ, ਇਹ ਗੱਲ ਅਸੀਂ ਸਾਰੇ ਜਾਣਦੇ ਹਾਂ। ਉਹ ਗੱਲ ਕਿਸੇ ਨੂੰ, ਇਹ ਨਰਮ ਗਰਮ ਜਿਹੜਾ ਇਹ ਰਿਲੇਟਿਵ ਗੱਲ ਹੈ, ਕਿਸੇ ਨੂੰ ਉਹ ਗਰਮ ਗੱਲ ਲੱਗ ਸਕਦੀ ਹੈ, ਕਿਸੇ ਨੂੰ ਨਰਮ ਗੱਲ ਲੱਗ ਸਕਦੀ ਹੈ, ਲੇਕਿਨ ਸੱਚ ਇਹ ਹੈ ਕਿ ਇਹ ਪੈਮਾਨਾ ਨਹੀਂ ਹੈ। ਭਗਤ ਸਿੰਘ ਦੇਸ਼ ਦਾ ਖਿਆਲੀ ਤਾਂ ਸੀ ਨਾ, ਉਹਦਾ ਸਵਾਲ ਇਹ ਹੈ ਕਿ ਜਿਹੜੀ ਉਸਦੀ ਪਟੀਸ਼ਨ ਹੈ ਜਿਹਦੇ ਵਿੱਚ ਉਹ ਇਹ ਕਹਿੰਦਾ ਕਿ ਅਸੀਂ ਜੰਗ ਛੇੜੀ ਹੈ, ਸਾਨੂੰ ਫਾਂਸੀ ਦੇਣ ਦੀ ਥਾਂ ਸਾਨੂੰ ਗੋਲੀ ਨਾਲ ਉਡਾਇਆ ਜਾਵੇ,
ਭਗਤ ਸਿੰਘ ਆਪਣੀ ਪਟੀਸ਼ਨ ਦੀ ਲਾਸਟ ਲਾਈਨ ਇੱਥੇ ਖਤਮ ਕਰਦਾ ਹੈ ਤੇ ਉਸ ਪਟੀਸ਼ਨ ਦੇ ਵਿੱਚੋਂ ਜਦ ਅਸੀਂ ਜਾਣਦੇ ਹਾਂ ਤੇ ਭਗਤ ਸਿੰਘ ਬਕਾਇਦਾ ਜ਼ਿਕਰ ਕਰਦਾ ਕਿ ਮੈਂ ਮੇਰੇ ਦੇਸ਼ ਦੇ ਲੋਕ ਸਾਡੇ ਕਿਸਾਨ ਸਾਡੇ ਮਜ਼ਦੂਰ ਉਹਨਾਂ ਵਾਸਤੇ ਮੈਂ ਸੋਸ਼ਲਿਸਟ ਰਿਪਬਲਿਕ ਲੈਣ ਤੱਕ ਜੰਗ ਲੜਾਂਗਾ ਉਹ ਕਹਿੰਦੇ ਜੰਗ ਜਾਰੀ ਰਹੇਗੀ ਜਦ ਤੱਕ ਸੋਸ਼ਲਿਸਟ ਰਿਪਬਲਿਕ ਹੁਣ ਸੋਸ਼ਲਿਸਟ ਰਿਪਬਲਿਕ ਦੇ ਉੱਤੇ ਕੀ ਪੋਜੀਸ਼ਨ ਹੈ ਇਹਦੇ ਤੇ ਗੱਲ ਕਲੀਅਰ ਹੋਏਗੀ ਫਿਰ ਸਮਝ ਆਏਗਾ ਕਿ ਤੁਹਾਡੇ ਐਕਚੁਅਲ ਤੁਸੀਂ ਭਗਤ ਸਿੰਘ ਨੂੰ ਹੀਰੋ ਮੰਨਦੇ ਹੋ ਕਿ ਮੰਨਦੇ ਹੋ ਤੁਸੀਂ ਪਹਿਲਾਂ ਇਹ ਤੈਅ ਕਰੋ ਕਿ ਤੁਸੀਂ ਸੰਵਿਧਾਨ ਦੇ ਵਿੱਚੋਂ ਉਸਦੀ ਆਤਮਾ ਖਤਮ ਕਰਨਾ ਚਾਹ ਰਹੇ ਹੋ ਤੁਸੀਂ ਸੰਵਿਧਾਨ ਦੇ ਵਿੱਚੋਂ ਸੋਸ਼ਲਿਜ਼ਮ ਕੱਢ ਦੇਣਾ ਚਾਹ ਰਹੇ ਹੋ ਤੁਸੀਂ ਸੰਵਿਧਾਨ ਦੇ ਵਿੱਚੋਂ ਸੈਕੂਲਰਿਜ਼ਮ ਕੱਢਦਾ ਚਾਹੁੰਦੇ ਇਹੀ ਤਾਂ ਬੇਸਿਕਸ ਨੇ ਭਗਤ ਸਿੰਘ ਦੇ ਠੀਕ ਹੈ ਤੁਸੀਂ ਠੀਕ ਉਹਦੇ ਬੇਸਿਕਸ ਦੇ ਉੱਤੇ ਹਮਲਾ ਕਰੋਗੇ ਉਸਦਾ ਬੁੱਤ ਇਸ ਕਰਕੇ ਨਾਲ ਲਗਾਉਣਾ ਪਏਗਾ ਬਿਕੋਜ਼ ਉਸਦੇ ਬੁੱਤ ਤੋਂ ਬਿਨਾਂ ਵੀਰ ਸਾਵਰਕਰ ਨੂੰ ਕੋਈ ਸੁਣਨ ਵਾਲਾ ਨਹੀਂ ਹੈਗਾ ਕੋਲਰ ਸਾਹਿਬ ਕੋਲਰ ਸਾਹਿਬ ਕੇਪੀ ਮੈਂ ਇੱਕ ਸੈਕਿੰਡ ਪਲੀਜ਼ ਵਨ ਲਾਈਨ ਓਨਲੀ ਇੱਥੇ ਭਾਸ਼ਾ ਹਿੰਦੀ ਪੰਜਾਬੀ ਦਾ ਸਵਾਲ ਨਹੀਂ ਜਿਹੜੀ ਮੈਂ ਭਾਸ਼ਾ ਦੀ ਗੱਲ ਕਰ ਰਿਹਾ ਜਦੋਂ ਤੁਸੀਂ ਨਵਾਂ ਖੇਡ ਸ਼ੁਰੂ ਕਰਨ ਜਾ ਰਹੇ ਹੋ ਹਲੇ ਉਹ ਸਪਸ਼ਟ ਨਹੀਂ ਕਰ ਪਾ ਰਹੇ ਕਿ ਭਾਸ਼ਾ ਕੀ ਹੈ ਹਿੰਦੀ ਪੰਜਾਬੀ ਨਹੀਂ ਇੱਕ ਨਵਾਂ ਇਸ ਤਰ੍ਹਾਂ ਦਾ ਸਿਗੁਫਾ ਛੱਡਿਆ ਗਿਆ ਜਿਹੜਾ ਸ਼ਕਤੀ ਸਿੰਘ ਨੇ ਛੱਡਿਆ ਜਿਹਨੂੰ RSS ਦੇ ਲੋਕ ਲਗਾਤਾਰ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਉਹ ਜਿਹੜੀ ਭਾਸ਼ਾ ਹੈ ਜਿਹਦੇ ਵਿੱਚ ਤੁਸੀਂ ਕੁਛ ਵੀ ਝੂਠ ਬੋਲਦੇ ਹੋ ਉਦੋਂ ਲੜਖੜਾਉਂਦੀ ਹੈ ਹਲੇ ਇਹਨਾਂ ਨੇ ਬੜੇ ਵਾਰ ਵਾਰ ਇਹ ਕੀਤਾ ਇਹ ਜੇ ਝੂਠ ਬੋਲੇ ਨੇ ਇਸ ਭਾਸ਼ਾ ਲੜਖੜਾਈ ਧੀਰੇ ਧੀਰੇ ਸੱਦੇ ਚਲੇ ਗਏ ਤੇ ਰਿਪਬਲਿਕ ਨੂੰ ਖਤਮ ਕਰ ਦਿੱਤਾ ਇਸ ਦੇਸ਼ ਦੇ ਰਿਪਬਲਿਕ ਦੇ ਖਤਮ ਭੁੱਲਰ ਸਾਹਿਬ ਸਾਨੂੰ ਕਿਸੇ ਤੋਂ ਨਫ਼ਰਤ ਨਹੀਂ ਕਰਦਾ ਹਿੰਦੀ ਪੰਜਾਬੀ ਸਾਨੂੰ ਕਿਸੇ ਤੋਂ ਸਿੰਘ ਹਿੰਦੀ ਤੇ ਪੰਜਾਬੀ ਦਾ ਲੋਕ ਬੋਲਦੇ ਨਹੀਂ ਪਲੀਜ਼ ਪਲੀਜ਼ ਤੁਸੀਂ ਹਿੰਦੀ ਥੋਪਣਾ ਚਾਹੁੰਦੇ ਹੋ ਮੈਂ ਉਹਦੇ ਖਿਲਾਫ ਹਾਂ ਗੁਦਾਰਾ ਸਾਹਿਬ ਪੁੱਲਰ ਸਾਹਿਬ ਸਾਨੂੰ ਕਿਸੇ ਕਦੇ ਕਿਸੇ ਤੋਂ ਨਫ਼ਰਤ ਨਹੀਂ ਕਰਨੀ ਚਾਹੀਦੀ ਸਾਡੇ ਦੇਸ਼ ਦੀ ਖਾਸੀਅਤ ਹੀ ਹੈ ਪਰ ਇਹ ਗੱਲ ਖੂਬੀ ਹੈ ਖੂਬੀ ਹੈ ਖੂਬੀ ਹੈ ਉਹ ਗੱਲ ਕਲੀਅਰ ਹੋ ਗਈ ਇੱਕ ਛੋਟਾ ਬ੍ਰੇਕ ਤੋਂ ਵਾਪਸ ਆ ਰਹੇ ਤੁਹਾਡੇ ਕੋਈ ਪੁੱਛ ਰਿਹਾ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਦਿੱਲੀ ਯੂਨੀਵਰਸਿਟੀ ਚੋਣਾਂ ਤੋਂ ਪਹਿਲਾਂ ਵਿਦਿਆਰਥੀਆਂ ਨੂੰ ਕਿਹੜੀ ਦੇਸ਼ ਭਗਤੀ ਸਿਖਾਈ ਜਾ ਰਹੀ ਹੈ ਇਸ ਸਵਾਲ 'ਤੇ ਬਹਿਸ ਕਰ ਰਹੇ ਹਾਂ ਪੁੱਲਰ ਸਾਹਿਬ ਕੀ ਕਹਿਣਾ ਚਾਹ ਰਹੇ ਸੀ ਫਟਾਫਟ ਕਹੀਓ ਮੇਰੀਆਂ ਸਿਰਫ ਦੋ ਚੀਜ਼ਾਂ ਨੇ ਹਾਂ ਜਿਸ ਤਰ੍ਹਾਂ ਮੇਰੇ CPI ਇੱਥੇ ਬੁਲਾਰੇ ਬੈਠੇ ਹੈ ਕਮਲਜੀਤ ਜੀ ਸ਼ਹੀਦ ਭਗਤ ਸਿੰਘ ਬਹੁਤ ਹੀ ਵਿਦਵਾਨ ਸੀਗੇ ਬਹੁਤ ਸਾਰੀਆਂ ਉਹਨਾਂ ਨੇ ਕਿਤਾਬਾਂ ਲਿਖੀਆਂ ਅੱਜ ਉਹ ਕਿਤਾਬਾਂ ਕਿੱਥੇ ਹੈ ਕਿਹਨੂੰ ਪੜ੍ਹਾਈਆਂ ਜਾਂਦੀਆਂ ਨੰਬਰ ਇੱਕ ਮੇਰੀ ਗੱਲ ਸੁਣਾਉਂਦਾ ਨੰਬਰ ਦੋ ਸ਼ਹੀਦ ਭਗਤ ਸਿੰਘ ਜਦੋਂ ਸ਼ਹੀਦ ਹੋਏ ਜਾਂ ਉਸ ਤੋਂ ਪਹਿਲਾਂ ਸਿਰਫ ਇੱਕ ਕਾਂਡ ਤੋਂ ਛੱਡ ਦਈਏ ਅਗਰ ਅਸੀਂ ਜਦੋਂ ਉਹਨਾਂ ਨੇ ਗੋਲੀ ਚਲਾਉਣ ਵਾਸਤੇ ਗਏ ਸੀਗੇ ਉਦੋਂ ਉਹਨਾਂ ਨੇ ਆਪਣਾ ਚਿਹਰਾ ਮੋਹਰਾ ਚੇਂਜ ਕੀਤਾ ਸੀ ਉਸ ਤੋਂ ਪਹਿਲਾਂ ਜਾਂ ਉਸ ਤੋਂ ਬਾਅਦ ਜੋ ਸ਼ਹੀਦ ਹੋਏ ਨੇ ਉਹਨਾਂ ਦਾ ਚਿਹਰਾ ਮੋਹਰਾ ਕੀ ਸੀ ਇਹਦਾ ਟੋਪੀ ਵਾਲਾ ਚਿਹਰਾ ਹੈ ਇਹ ਕਿਹਨੇ ਪ੍ਰਮੋਟ ਕੀਤਾ ਕਿ ਇਹ ਕਮਿਊਨਿਸਟਾਂ ਨੇ ਨਹੀਂ ਕੀਤਾ ਕਮਿਊਨਿਸਟਾਂ ਦੇ ਤੁਸੀਂ ਕਿਤੇ ਵੀ ਦੇਖ ਲਓ ਕਿਤੇ ਵੀ ਉਹਨਾਂ ਦੀ ਸਿੱਖ ਵਾਲੀ ਫੋਟੋ ਹੀ ਹੈ ਨਹੀਂ ਹੁਣ ਅਸੀਂ ਟੋਪੀ ਤੇ ਪੱਗ ਤੇ ਡਿਬੇਟ ਕਰਾਂਗੇ ਮੈਂ ਉਸ ਗੱਲ ਤੇ ਆ ਰਿਹਾ ਕਿ ਚਿਹਰੇ ਮੋਹਰੇ ਹਰ ਚੀਜ਼ ਅਸੀਂ ਹੁਣ ਹੈਡ ਤੇ ਟਰਬਨ ਤੇ ਡਿਬੇਟ ਕਰਾਂਗੇ ਅੱਜ ਅਸੀਂ ਭਗਤੀ ਉੱਤੇ ਗੱਲ ਕਰ ਰਹੇ ਹਾਂ ਤੇ ਇਹਨਾਂ ਨੇ ਚਿਹਰਾ ਮੋਹਰਾ ਦਾ ਕਿਉਂ ਚੇਂਜ ਕਰਤਾ ਅੱਜ ਸ਼ਹੀਦ ਉਧਮ ਸਿੰਘ ਦਾ ਅਗਰ ਇਹਨਾਂ ਤੁਸੀਂ ਜਾ ਕੇ ਦੇਖੋ ਉਹਦਾ ਵੀ ਚਿਹਰਾ ਮੋਹਰਾ ਚੇਂਜ ਕੀਤਾ ਹੋਇਆ ਉਹਨੂੰ ਵੀ ਟੋਪੀ ਵਾਲਾ ਬਣਾ ਕੇ ਦਿਖਾਇਆ ਹੈ ਕੀ ਜਿੱਦਾਂ ਉਹ ਸ਼ਹੀਦ ਹੋਏ ਸੀ ਪੁੱਲਰ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਚਿਹਰਾ ਮੋਹਰਾ ਇਹਨਾਂ ਨੇ ਕਾਮਰੇਡਾਂ ਨੇ ਸੁਣ ਤਾ ਲਓ ਕਾਮਰੇਡਾਂ ਨੇ ਚੇਂਜ ਕੀਤਾ ਤੁਸੀਂ ਇਹ ਕਹਿ ਰਹੇ ਹੋ ਇਹਦਾ ਮਤਲਬ ਜੇ ਕਾਮਰੇਡਾਂ ਨੇ ਕੁਛ ਚੇਂਜ ਕੀਤਾ ਹੈਗਾ ਇਹਦਾ ਮਤਲਬ ਤੁਸੀਂ ਚਾਹੁੰਦੇ ਹੋ ਕਿ ਭਗਤ ਸਿੰਘ ਦੀ ਵਿਚਾਰਧਾਰਾ ਨੂੰ ਵੀਰ ਸਾਵਰਕਰ ਦੇ ਨਾਲ ਜੋੜ ਕੇ ਉਹ ਵੀ ਬਦਲ ਦਿੱਤਾ ਜਾਵੇ ਇੱਕ ਮਿੰਟ ਉਹ ਨਹੀਂ ਕਹਿ ਰਿਹਾ ਮੈਂ ਹਾਂ ਫਿਰ ਤੁਸੀਂ ਜਸਟੀਫਾਈ ਕਰ ਰਹੇ ਹੋ ਨਾ ਮੇਰੀ ਗੱਲ ਸੁਣੋ ਜੀ ਇਹਨਾਂ ਨੇ ਤੇ ਉਹਦਾ ਸਾਰਾ ਕੁਝ ਚੇਂਜ ਹੀ ਕਰਤਾ ਕਿ ਉਹ ਸਿੱਖਾਂ ਦਾ ਕੋਈ ਹੈ ਹੀ ਨਹੀਂ ਸੀ ਸਿੱਖ ਹੀ ਨਹੀਂ ਸੀ ਉਹਦੇ ਨਾਸਤਿਕ ਸੀ ਠੀਕ ਹੈ ਨਾ ਉਹਦਾ ਜਦੋਂ ਜਿੱਦਣ ਉਹ ਸ਼ਹੀਦ ਹੋਏ ਨੇ ਸ਼ਹੀਦ ਭਗਤ ਸਿੰਘ ਇਹਨਾਂ ਦੀ ਜਿਹੜੀ ਕੋਸ਼ਿਸ਼ ਹੈ ਮੈਂ ਇਹ ਕਹਿਣਾ ਚਾਹ ਰਿਹਾ ਕਿ ਠੀਕ ਇੱਥੇ ਹੀ ਮੈਂ ਪਿੰਨ ਪੁਆਇੰਟ ਕਰਨਾ ਚਾਹ ਰਿਹਾ ਪੂਰੇ ਦੇਸ਼ ਦੇ ਵਿੱਚ ਇਸ ਵੇਲੇ ਜਿਵੇਂ ਗੁਦਾਰਾ ਸਾਹਿਬ ਨੇ ਜੋ ਕਿਹਾ ਪੂਰੇ ਦੇਸ਼ ਦੇ ਵਿੱਚ ਐਕਚੁਅਲ ਡਿਬੇਟ ਸੀਗੀ ਇਸ ਵੇਲੇ ਵੀ ਬੇਰੁਜ਼ਗਾਰੀ ਦੇ ਸਭ ਤੋਂ ਥੱਲੇ ਦੇ ਪਾਏਦਾਨ ਦੇ ਉੱਤੇ ਹਿੰਦੁਸਤਾਨ ਪਹੁੰਚ ਗਿਆ ਪੂਰੇ ਦੇਸ਼ ਦੇ ਵਿੱਚ ਇਸ ਗੱਲ ਦੇ ਉੱਤੇ ਡਿਬੇਟ ਸੀਗੀ ਕਿ ਅਸੀਂ ਜਿਹੜਾ ਜਿਹੜੀ ਤੁਸੀਂ ਪਾਲਿਸੀ ਇਕਨੋਮਿਕਸ ਦੀ ਲੈਤੀ ਸੀ ਉਹਨੇ ਦੇਸ਼ ਨੂੰ ਕਿੱਡਾ ਵੱਡਾ ਕਰਜ਼ਦਾਰ ਬਣਾ ਦਿੱਤਾ ਰੁਪਈਏ ਦੀ ਕੀਮਤ ਕਿੱਡੇ ਬੁਰੇ ਤਰੀਕੇ ਨਾਲ ਥੱਲੇ ਜਾ ਰਹੀ ਹੈ ਜਿਹੜੀ ਇਹ ਡਿਬੇਟ ਜਿਹੜੀ ਪੂਰੇ ਮੁਲਕ ਦੇ ਵਿੱਚ ਉੱਠ ਰਹੀ ਸੀ ਇਹਨੂੰ ਡੀਰੇਲ ਕਰਕੇ ਆਹ ਇੱਕ ਬੁੱਤਾਂ ਦੇ ਉੱਤੇ ਡਿਬੇਟ ਲਿਆਉਣਾ ਚਾਹ ਰਹੇ ਨੇ ਫਰਦਰ ਅੱਜ ਅਸੀਂ ਇੱਥੇ ਜੇ ਬੁੱਤਾਂ ਦੀ ਡਿਬੇਟ ਦੇ ਵਿੱਚ ਆਪਣੇ ਕੁਝ ਨੁਕਤੇ ਰੱਖੇ ਨੇ ਤਾਂ ਫਿਰ ਅੱਗੇ ਡਿਬੇਟ ਜਿਹੜੀ ਹੈ ਟੋਪੀ ਤੇ ਪੱਗ ਦੇ ਉੱਤੇ ਸ਼ਿਫਟ ਕਰ ਦਿੱਤੀ ਜਾਏਗੀ ਇਹ ਜਿਹੜੀ ਸਾਜ਼ਿਸ਼ ਹੈ ਇਹ ਸਾਜ਼ਿਸ਼ ਨੂੰ ਸਾਡੇ ਮੁਲਕ ਨੂੰ ਸਮਝਣਾ ਪਏਗਾ ਸੀਪੀਆਈ ਤੇ ਕਾਂਗਰਸ ਰਾਜਨੀਤੀ ਰਹੀ ਹੈ ਸੀਤਾ ਦੇ ਖਿਲਾਫ ਸਾਜ਼ਿਸ਼ ਨੂੰ ਸਾਨੂੰ ਸਮਝਣਾ ਪਏਗਾ ਮੈਂ ਬੜਾ ਸਪਸ਼ਟ ਕਹਿਣਾ ਚਾਹੁੰਦਾ
ਭਗਤ ਸਿੰਘ ਪੱਗ ਲਾ ਕੇ ਆਵੇ ਜਾਂ ਭਗਤ ਸਿੰਘ ਟੋਪ ਪਾ ਕੇ ਆਵੇ, ਭਗਤ ਸਿੰਘ ਵੀਰ ਸਾਵਰਕਰ ਦੇ ਨਾਲ ਕਦੀ ਸਹਿਮਤ ਨਹੀਂ ਹੋ ਪਾਏਗਾ। ਭਗਤ ਸਿੰਘ ਦੇ ਪੱਗ ਰਵੇ ਜਾਂ ਭਗਤ ਸਿੰਘ ਦੇ ਟੋਪੀ ਰਵੇ, ਉਹ ਕਦੀ ਵੀਰ ਸਾਵਰਕਰ ਨਾਲ ਸਹਿਮਤ ਨਹੀਂ ਹੋ ਸਕਦਾ। ਇਹ ਪੱਗ ਦੀ ਪਹਿਚਾਣ ਦਾ ਮੁਹਤਾਜ ਨਹੀਂ ਇਹਨਾਂ ਦੇ ਉੱਤੇ, ਭਗਤ ਸਿੰਘ ਕੋਈ ਫਰਕ ਨਹੀਂ ਪੈਂਦਾ। ਸਾਨੂੰ ਇਹ ਸਮਝ ਦੀ ਲੋੜ ਹੈ ਕਿ ਟੋਪੀ ਦੀ ਗੱਲ ਹੁਣ ਕਿਹਦੇ ਆਈ, ਇਹ ਟੋਪੀ ਕਦੋਂ ਤੋਂ ਹੈ। ਦੂਜੀ ਗੱਲ ਤੋਂ ਆਪਾਂ ਗੱਲ ਕਰਦੇ ਨਾ ਟੂ ਨੇਸ਼ਨ ਥਿਊਰੀ ਦੀ, ਵੀਰ ਸਾਵਰਕਰ ਤੇ ਵਾਪਸ ਆ ਰਿਹਾ ਮੈਂ। ਵੀਰ ਸਾਵਰਕਰ ਜੀ ਨੇ ਟੂ ਨੇਸ਼ਨ ਥਿਊਰੀ ਤੇ ਕੰਮ ਕੀਤਾ ਸੀ ਕਿਉਂਕਿ ਮੁਸਲਮਾਨ ਤੇ ਹਿੰਦੂ ਦੋਨੋਂ ਵਰਡ ਅਲੱਗ ਅਲੱਗ ਹੋਏ ਸੀ। ਕੀ ਰੀਜ਼ਨ ਸੀ ਉਹਨਾਂ ਦੇ? ਕਿਉਂਕਿ ਉਹਨਾਂ ਦੀ ਥਿਊਰੀ ਇਹ ਸੀ ਕਿ ਜੇ ਹਿੰਦੂ ਸਾਡੇ ਰਹੇਗੇ ਇੱਥੇ ਤਾਂ ਅਸੀਂ ਜ਼ਿਆਦਾ ਕੰਮ ਕਰ ਪਾਏਗੇ। ਅਸੀਂ ਇਸ ਦੇਸ਼ ਨੂੰ ਕਿੱਥੇ ਲੈ ਕੇ ਜਾਣਾ ਚਾਹੁੰਦੇ ਹਾਂ ਕਿ ਅਸੀਂ ਸੇਮ ਉਸੇ ਚੀਜ਼ 'ਤੇ ਜਾਣਾ ਚਾਹੁੰਦੇ ਹਾਂ ਅਤੇ ਸਾਡੇ ਵਿੱਚ ਜਿਹੜੇ ਐਸੇ ਮੁਸਲਮਾਨ ਲੋਕ ਹੈ ਜੇ ਈਸਾਈ ਲੋਕ ਹੈ ਉਹ ਕਿੱਥੇ ਜਾਣਗੇ? ਤਾਂ ਸਾਨੂੰ ਸਮਝਣ ਦੀ ਲੋੜ ਹੈ ਕਿ ਜੈਸੇ ਤੁਸੀਂ ਕਹਿ ਰਹੇ ਹੋ ਕਿ ਇੰਡਸਟਰੀ ਨੀਚੇ ਜਾ ਰਹੀ ਹੈ, ਸਾਡਾ ਪਾਰਲੇ ਜੀ ਬਿਸਕਿਟ ਜਿਹੜਾ ਕੰਪਨੀ ਹੈ ਉਹ ਵੀ ਖਤਮ ਹੋ ਰਿਹਾ ਹੁਣ, ਤਾਂ ਸਾਨੂੰ ਸੋਚਣ ਦੀ ਲੋੜ ਹੈ ਕਿ ਅਸੀਂ ਇਸ ਦੇਸ਼ ਨੂੰ ਕਿੱਥੇ ਲੈ ਕੇ ਜਾਣਾ ਚਾਹੁੰਦੇ ਹਾਂ। ਅਸੀਂ ਸਿਰਫ ਇਹਨਾਂ ਬੁੱਤਾਂ 'ਤੇ ਲੜਨਾ ਚਾਹੁੰਦੇ ਹਾਂ ਜਾਂ ਤੁਸੀਂ ਇੱਕ ਦੂਸਰੇ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ? ਇੱਥੇ ਸਾਨੂੰ ਸੋਚਣ ਦੀ ਜ਼ਰੂਰਤ ਹੈ ਕਿ ਅਸੀਂ ਕਿਸ ਦੀ ਆਈਡੀਓਲੋਜੀ ਅਡੋਪਟ ਕਰਨਾ ਚਾਹੁੰਦੇ ਹਾਂ, ਸਭ ਦਾ ਵਿਕਾਸ ਜਾਂ ਸਭ ਨੂੰ ਜਾਂ ਸਿਰਫ ਆਪਣੇ ਕੋਲ ਹੀ ਕੁਛ ਰੱਖਣਾ ਤੁਸੀਂ? ਇਹ ਸਾਨੂੰ ਸੋਚਣ ਦੀ ਜ਼ਰੂਰਤ ਹੈ। ਅਤੇ ਇੱਕ ਗੱਲ ਹੋਰ ਮੈਂ ਸੋਰੀ ਇੱਥੇ ਕਹਿਣਾ ਚਾਹਾਂਗਾ ਕਿ ਸਾਨੂੰ ਦੇਸ਼ ਭਗਤੀ ਦੀ ਜਿਹੜੀ ਤੁਸੀਂ ਡੈਫੀਨੇਸ਼ਨ ਦੇ ਰਹੇ ਹੋ ਨਾ ਕਿ ਇਹ ਐਜੂਕੇਸ਼ਨ ਸਿਸਟਮ ਸਾਡਾ ਅੱਜ ਦਾ ਨਹੀਂ ਹੈ, ਇਹ ਬਹੁਤ ਪੁਰਾਣਾ ਹੈ। ਇਹਦੇ ਵਿੱਚ ਬੀਜੇਪੀ ਵੀ ਕਾਂਗਰਸ ਵੀ ਸਾਰੀ ਪਾਰਟੀਜ਼ ਇਨਵੋਲਵਡ ਹੈ। ਜਦੋਂ ਵੀ ਜਿਸ ਦੀ ਪਾਰਟੀ ਪੋਲੀਟਿਕਸ ਵਿੱਚ ਆਉਂਦੀ ਹੈ ਕਿਸੇ ਵੀ ਸਟੇਟ ਵਿੱਚ, ਉਹ ਆਪਣੀ ਆਈਡੀਓਲੋਜੀ ਲੈ ਕੇ ਆਉਂਦੀ ਹੈ, ਅਤੇ ਸਾਨੂੰ ਉਹ ਸੋਚਣ ਦੀ ਜ਼ਰੂਰਤ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਕੀ ਸਮਝਾਉਣਾ ਚਾਹੁੰਦੇ ਹਾਂ, ਕਿ ਭਗਤ ਸਿੰਘ ਨੂੰ ਸਮਝਾਉਣਾ ਚਾਹੁੰਦੇ ਹਾਂ, ਵੀਰ ਸਾਵਰਕਰ ਨੂੰ ਦੇਖਣਾ ਚਾਹੁੰਦੇ ਹਾਂ, ਕਿ ਮਹਾਤਮਾ ਗਾਂਧੀ ਨੂੰ? ਇੱਥੇ ਇਹ ਲੋੜ ਹੈ। ਠੀਕ ਹੈ ਗੁਰਦਾਰਾ ਸਾਹਿਬ, ਸਟੂਡੈਂਟ ਦੇਸ਼ ਦਾ ਭਵਿੱਖ ਹੁੰਦਾ, ਜਦੋਂ ਵਿੱਦਿਅਕ ਸੰਸਥਾਵਾਂ ਦੇ ਵਿੱਚ ਇਹੋ ਜਿਹੀ ਡਿਬੇਟ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਚਾਹੇ ਉਹ ABVP ਦਾ ਇੱਕ ਸ਼ੁਰੂ ਤੋਂ ਇੱਕ ਨਾਰਾ ਰਿਹਾ ਕਿ ਅਸੀਂ ਵੀਰ ਸਾਵਰਕਰ ਹਰਾਂ ਦੀ ਮੂਰਤੀ ਲਾਉਣੀ ਹੈ, ਉੱਥੇ ਲਾਓ ਤੁਸੀਂ ਮੂਰਤੀ ਲਾਉਣੀ ਹੈਗੀ ਤਾਂ ਤੁਹਾਡੇ ਜੇ ਤੁਹਾਡੀ ਆਈਡੀਓਲੋਜੀ ਉਹਨਾਂ ਨਾਲ ਮੈਚ ਕਰਦੀ ਤੁਸੀਂ ਲਾਓ। ਪਰ ਸਵਾਲ ਇਹ ਹੈਗਾ ਕਿ ਤੁਸੀਂ ਕਿਸ ਤਰੀਕੇ ਨਾਲ ਮੈਚ ਕਰ ਰਹੇ ਹੋ, ਭਗਤ ਸਿੰਘ ਨੂੰ ਮੈਚ ਕਰ ਰਹੇ ਹੋ, ਸੁਭਾਸ਼ ਚੰਦਰ ਬੋਸ ਨੂੰ ਮੈਚ ਕਰ ਰਹੇ ਹੋ, ਅਸੀਂ ਕਿਹੜੇ ਪਾਸੇ ਲਿਜਾਣ ਦੀ ਕੋਸ਼ਿਸ਼ ਕਰ ਰਹੇ ਹਾਂ ਵਿਦਿਆਰਥੀਆਂ ਦੇ ਭਵਿੱਖ ਨੂੰ? ਦੇਖੋ ਦੋ ਗੱਲਾਂ ਨੇ, ਕੋਈ ਕਹਿ ਸਕਦਾ ਮੂਰਤੀ ਕਿਸੇ ਦੀ ਲਾਈ ਜਾਵੇ ਦਿੱਕਤ ਕੀ ਹੈ, ਪਰ ਦਿੱਕਤ ਹੈ ਮੂਰਤੀ ਕਿਹਦੀ ਲਾਈ ਜਾਵੇ ਇਹਦੇ ਬਾਰੇ ਵਿਚਾਰ ਇਹ ਹੋਣਾ ਕਿ ਉਹ ਸਮਾਜ ਨੂੰ ਕਿਹੋ ਜਿਹਾ ਬਣਾਉਣਾ ਚਾਹੁੰਦਾ ਸੀ, ਕਿ ਸਮਾਜ ਦੀ ਜਿਹੜੀ ਆਜ਼ਾਦੀ ਅਤੇ ਅੰਦੋਲਨ ਦਾ ਪੂਰਾ ਜਿਹੜਾ ਸਾਡਾ ਸੰਵਿਧਾਨ ਰਚਣ ਦਾ ਜਿਹੜਾ ਪੂਰਾ ਆਈਡੀਆ ਸੀ, ਆਈਡੀਆ ਆਫ ਇੰਡੀਆ ਦੇ ਨਾਲ ਉਹ ਰਿਲੇਟ ਕਰਦਾ ਕਿ ਨਹੀਂ ਕਰਦਾ, ਜਾਂ ਉਹਦੇ ਉਲਟ ਖੜਾ ਹੁੰਦਾ? ਜੇ ਸਾਵਰਕਰ ਸੰਪਰਦਾਇਕ ਛਵੀ ਬਣਾਉਂਦਾ, ਜੇ ਸਾਵਰਕਰ ਉਸ ਰਾਸ਼ਟਰਵਾਦ ਦੀ ਗੱਲ ਕਰਦਾ ਜਿਹਦੇ 'ਚ ਇੱਕ ਪਹਿਚਾਣ ਦੇ ਲੋਕ ਰਹਿਣਗੇ, ਜਿਹਦੇ 'ਚ ਵਿਵਿਧਤਾ ਨਹੀਂ ਹੋਏਗੀ, ਜਿਹੜੇ ਸਾਡੇ ਦੇਸ਼ ਦੇ ਸੰਵਿਧਾਨ ਦੇ ਖਿਲਾਫ ਹੈ, ਜਿਹੜੇ ਸਾਡੀ ਆਜ਼ਾਦੀ ਦੇ ਅੰਦੋਲਨ ਦੇ ਪੂਰੇ ਵਿਚਾਰ ਦੇ ਖਿਲਾਫ ਹੈ, ਉਹ ਜੇ ਸਾਵਰਕਰ ਹੈ ਜਿਹੜਾ ਕਿ ਹੈ, ਤਾਂ ਫਿਰ ਸਾਡਾ ਉਹ ਮੂਰਤੀ ਲਾ ਕੇ ਪੂਜਣੀ ਨਹੀਂ ਹੋ ਸਕਦਾ, ਉਹ ਤੋਂ ਪ੍ਰੇਰਣਾ ਨਹੀਂ ਲਿੱਤੀ ਜਾ ਸਕਦੀ। ਇੱਕ ਗੱਲ, ਪਹਿਲਾ ਸਵਾਲ ਹੈ, ਕਿਸੇ ਵੀ ਮੂਰਤੀ ਲਾਉਣ ਬਾਰੇ ਇਸ ਪੈਮਾਨਿਆਂ 'ਤੇ ਗੱਲ ਕਸੀ ਜਾਏਗੀ? ਜੇ ਪੈਮਾਨੇ ਦੇ ਬੰਦਾ ਪੋਜ਼ਿਟਿਵ ਸਾਈਡ 'ਤੇ ਹੋਏਗਾ, ਇੱਕ ਨਿਆਂ ਦੇ ਆਧਾਰ 'ਤੇ ਸਮਾਜ ਬਣਾਉਣਾ ਚਾਹੁੰਦਾ ਹੋਏਗਾ, ਸਮਾਜਿਕ ਨਿਆਂ ਦੀ ਗੱਲ ਕਰਦਾ ਹੋਏਗਾ, ਬਹੁਲਤਾਵਾਦ ਦੀ ਗੱਲ ਕਰਦਾ ਹੋਏਗਾ, ਇਸ ਦੇਸ਼ ਦੇ ਆਜ਼ਾਦੀ ਦੇ ਅੰਦੋਲਨ ਦੇ ਵਿੱਚ ਮਿਲੀ ਪ੍ਰੇਰਣਾ ਦੀ ਗੱਲ ਕਰਦਾ ਹੋਏਗਾ, ਸਾਰਿਆਂ ਦਾ ਸਾਂਝਾ ਦੇਸ਼ ਬਣਾਉਣ ਦੀ ਗੱਲ ਕਰਦਾ ਹੋਏਗਾ, ਫਿਰ ਉਹਦੀ ਮੂਰਤੀ ਲਾਉਣ ਬਾਰੇ ਗੱਲ ਹੋ ਸਕਦੀ ਹੈ। ਇੱਕ ਮਿੰਟ ਸਰ, ਮੈਂ ਗੱਲ ਪੂਰੀ ਕਰਦਾ, ਮੈਂ ਥੋੜ੍ਹਾ ਐਡ ਆਨ ਕਰ ਦਵਾਂ। ਪ੍ਰਧਾਨ ਮੰਤਰੀ ਸਾਹਿਬ ਜੋ 44ਵੀਂ ਵਾਰ ਮਨ ਕੀ ਬਾਤ ਕਰਦੇ ਆ, ਉਹਦੇ ਵਿੱਚ ਵੀਰ ਸਾਵਰਕਰ ਨੂੰ ਹੀਰੋ ਦੱਸਦੇ ਪਏ ਹੈਗੇ। ਰਾਹੁਲ ਗਾਂਧੀ ਪਾਰਲੀਮੈਂਟ ਦੇ ਵਿੱਚ ਜਦੋਂ ਵੀਰ ਸਾਵਰਕਰ ਦੇ ਮੁਕਾਬਲੇ ਮਹਾਤਮਾ ਗਾਂਧੀ ਨੂੰ ਖੜਾ ਕਰਨ ਦੀ ਕੋਸ਼ਿਸ਼ ਕਰਦੇ ਆ, ਉਦੋਂ ਇਹ ਡਿਬੇਟ ਆ ਜਿਹੜੀ ਕਾਂਗਰਸ ਅਤੇ ਭਾਰਤੀ ਜਨਤਾ ਪਾਰਟੀ ਦੇ ਸੰਘ ਦੇ ਵਿਚਾਲੇ ਜਾ ਕੇ ਖੜਦੀ ਪਈ ਹੈਗੀ ਆ, ਇਸ ਤੋਂ ਅੱਗੇ ਡਿਬੇਟ ਕਿਹੜੀ ਹੈਗੀ ਆ? ਮੈਂ ਉਹੀ ਦੱਸ ਰਿਹਾ, ਡਿਬੇਟ ਨੂੰ ਪਹਿਲਾਂ ਇਸੇ ਪੈਮਾਨੇ 'ਤੇ ਕਸਣਾ ਹੋਏਗਾ, ਇਸ ਕਰਕੇ ਭਗਤ ਸਿੰਘ ਦੀ ਪ੍ਰਤਿਮਾ ਜਿਹੜੀ ਹੈ ਉਹ ਨਿਆਂ ਦੇ ਅਤੇ ਬਿਹਤਰ ਸਮਾਜ ਵਾਸਤੇ ਇੰਡੀਆ ਆਈਡੀਆ ਆਫ ਇੰਡੀਆ ਦੇ ਪੱਖ 'ਚ ਖੜੀ ਹੈ, ਉਹਦੀ ਮੂਰਤੀ ਨੂੰ ਉਸ ਬੰਦੇ ਦੇ ਨਾਲ ਲਾ ਦੇਣਾ ਜਿਹੜਾ ਆਈਡੀਆ ਆਫ ਇੰਡੀਆ ਦੇਸ਼ ਦੇ ਸੰਵਿਧਾਨ ਦੀ ਮੂਲ ਭਾਵਨਾ ਦੇ ਖਿਲਾਫ ਖੜਾ ਹੈ, ਇਸ ਕਰਕੇ ਉਹ ਮੈਚ ਨਹੀਂ ਕਰਦਾ। ਉਸ ਤੋਂ ਅੱਗੇ ਸਭ ਤੋਂ ਵੱਡਾ ਇਹ ਕਹਿ ਦੇਣਾ ਕਿ ਉਹ ਸਾਵਰਕਰ ਤੋਂ ਪ੍ਰੇਰਣਾ ਲੈਂਦੇ ਸੀ ਭਗਤ ਸਿੰਘ, ਇਸ ਤੋਂ ਵੱਡਾ ਝੂਠ ਕੋਈ ਹੋ ਨਹੀਂ ਸਕਦਾ। ਹੁਣ ਰਹਿ ਗਈ ਗਾਂਧੀ ਦੀ ਗੱਲ, ਗਾਂਧੀ ਤੋਂ ਵੀ ਸਿੱਖਿਆ ਜਾ ਸਕਦਾ, ਗਾਂਧੀ ਤੋਂ ਅਹਿੰਸਾ ਦਾ ਵਿਚਾਰ ਸਿੱਖਿਆ ਜਾ ਸਕਦਾ। ਗਾਂਧੀ ਜਦੋਂ 1947 ਦੇ ਵਿੱਚ ਜਿੱਥੇ ਜਾ ਕੇ ਉਹ ਹਿੰਸਾ ਨੂੰ ਰੋਕ ਰਹੇ ਸੀ, ਇੱਕ ਪਾਸੇ ਸਾਵਰਕਰ ਦਾ ਵਿਚਾਰ ਸੀ, ਉਸ ਹਿੰਸਾ ਨੂੰ ਭੜਕਾਉਣ ਦੀ ਗੱਲ ਕਰਦਾ, ਉਦੋਂ ਨਹੀਂ ਉਹ ਵਿਚਾਰ ਹਲੇ ਵੀ ਦੇਸ਼ ਨੂੰ ਜਾਤੀ ਧਰਮ ਦੇ ਵੰਡਣ ਦੀ ਗੱਲ ਕਰਦਾ। ਇਸ ਕਰਕੇ ਭਗਤ ਸਿੰਘ ਦਾ ਮੈਂ ਕਹਿ ਰਿਹਾ ਅਪਮਾਨ ਹੈ, ਅਤੇ ਭਗਤ ਸਿੰਘ ਦਾ ਵਿਚਾਰ ਇਸੇ ਤਰ੍ਹਾਂ ਦੀ ਪੋਲੀਟਿਕਸ ਦੇ ਖਿਲਾਫ ਲੜਦਾ। ਠੀਕ ਹੈ, ਹਾਂਜੀ ਆਪ ਪਾਰਲੀਮੈਂਟ ਮੈਂ ਤੁਸੀਂ ਜਾਓਗੇ, ਇੱਕ ਤਰਫ ਤਾਂ ਗਾਂਧੀ ਦੀ ਫੋਟੋ ਹੈ, ਦੂਜੇ ਪਾਸੇ ਵੀਰ ਸਾਵਰਕਰ ਦੀ ਫੋਟੋ ਹੈ। ਜਦੋਂ ਤੁਸੀਂ ਵੀਰ ਸਾਵਰਕਰ ਨੂੰ ਮਾਨ ਸਨਮਾਨ ਦਿਓਗੇ, ਤੁਸੀਂ ਗਾਂਧੀ ਦੇ ਪੀਠ ਕਰ ਲਈ। ਜੇ ਤੁਸੀਂ ਗਾਂਧੀ ਨੂੰ ਮਾਨ ਸਨਮਾਨ ਦੇ ਰਹੇ ਹੋ ਤਾਂ ਸਾਵਰਕਰ 'ਤੇ ਪੀਠ ਕਰ ਲਈ ਤੁਸੀਂ।
ਸਾਨੂੰ ਇਹ ਸੋਚਣ ਦੀ ਜ਼ਰੂਰਤ ਹੈ ਅਸੀਂ ਕਿਸ ਨੂੰ ਫੋਲੋ ਕਰਨਾ ਚਾਹੁੰਦੇ ਹਾਂ। ਅਤੇ ਦੂਜਾ 1906 ਵਿੱਚ ਜਦੋਂ ਗਾਂਧੀ ਫਸਟ ਟਾਈਮ ਲੰਡਨ ਵਿੱਚ ਵੀਰ ਸਾਵਰਕਰ ਨੂੰ ਮਿਲੇ ਸੀ, ਵੀਰ ਸਾਵਰਕਰ ਹਿੰਦੂ ਸੀ ਸਾਨੂੰ ਪਤਾ ਹੈ, ਪਰ ਉਹ ਨੋਨ ਵੈਜ ਵੀ ਖਾਂਦੇ ਸੀ। ਅਤੇ ਗਾਂਧੀ ਨੂੰ ਉਹਨਾਂ ਨੇ ਔਫਰ ਕੀਤਾ ਕਿ ਤੁਸੀਂ ਨੋਨ ਵੈਜ ਖਾ ਲਓ, ਗਾਂਧੀ ਨੇ ਕਿਹਾ ਕਿ ਵੀ ਮੈਂ ਹਿੰਦੂ ਹਾਂ, ਮੈਂ ਨਹੀਂ ਖਾਣਾ ਚਾਹੁੰਦਾ। ਇੱਕ ਪਾਸੇ ਹੋਰ ਇੱਕ ਜਦੋਂ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ, ਮੈਡੀਕਲੀ ਉਹਨਾਂ ਨੂੰ ਕਹਿ ਜਾਂਦਾ ਤੁਸੀਂ ਨੋਨ ਵੈਜ ਖਾ ਲਓ, ਕਹਿੰਦਾ ਕਿ ਵੀ ਮੈਂ ਨਹੀਂ ਖਾ ਸਕਦਾ, ਮੈਂ ਹਿੰਦੂ ਹਾਂ, ਮੈਂ ਆਪਣੀ ਇੱਛਾ ਤੋਂ ਆਪਣੀ ਸੈਲਫ ਰਿਸਪੈਕਟ ਨੂੰ ਕਾਇਮ ਰੱਖਣਾ ਚਾਹੁੰਦਾ। ਅਤੇ ਸਾਨੂੰ ਇਹ ਵੀ ਦੇਖਣਾ ਪਏਗਾ ਕਿ ਅਸੀਂ ਕਿਸ ਰਾਸ਼ਟਰ ਦੀ ਬਾਤ ਕਰਦੇ ਹਾਂ। ਵੈਜ ਨੋਨ ਵੈਜ ਇੱਕ ਅਲੱਗ ਕੰਸੈਪਟ ਹੈ, ਬਟ ਕੀ ਵੀਰ ਸਾਵਰਕਰ ਉੱਥੇ ਖੜੇ ਹੁੰਦੇ ਹੈ ਕਿ ਨਹੀਂ ਹੁੰਦੇ ਨੇ? ਚਲੋ ਸ਼ਰਮਾ ਜੀ, ਵੈਸੇ ਮੈਂ ਨਿੱਜੀ ਤੌਰ ਤੇ ਇਸ ਨੋਨ ਹਿੰਦੂ ਇਸ ਤੱਥ ਦੇ ਨਾਲ ਮੈਂ ਬੜਾ ਨਹੀਂ, ਬਟ ਮੈਂ ਉਸ ਟਾਈਮ ਜ਼ਿਆਦਾ ਮੈਸ ਨਹੀਂ ਕਰਦਾ। ਨੋਨ ਵੈਜ ਉਹ ਠੀਕ ਹੈ, ਉਦੋਂ ਹੋਇਆ ਸੀ, ਮੈਂ ਪੜਿਆ ਹੈਗਾ ਉਹ ਹੋਇਆ ਸੀਗਾ, ਪਰ ਸਾਡੇ ਮੁਲਕ ਦੇ ਵਿੱਚ ਡਿਬੇਟ ਹੀ ਚੱਲ ਰਹੀ ਹੈ ਕੌਣ ਕੀ ਖਾਵੇ ਤੇ ਕੌਣ ਕੀ ਪਹਿਨੇ, ਕੌਣ ਕੀ ਲਹਿਰਾਵੇ, ਕੌਣ ਕੀ ਆਰਗੂਮੈਂਟ ਨੂੰ ਦੂਜੀ ਤਰ੍ਹਾਂ ਵੇਖਣਾ ਚਾਹੀਦਾ ਹੈ ਕਿ ਜੋ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਵਿਵਹਾਰ ਚ ਉਸ ਤਰ੍ਹਾਂ ਹੀ, ਦੈਟ ਇਜ਼ ਦਾ ਕੁਐਸਚਨ, ਨੋਟ ਵੈਜ ਨੋਨ ਵੈਜ ਦਾ ਕੁਐਸਚਨ ਨਹੀਂਗਾ। ਤੁਸੀਂ ਲੋਕਾਂ ਦੇ ਵਿੱਚ ਇੱਕ ਤਰ੍ਹਾਂ ਪ੍ਰੀਚ ਕਰਦੇ ਹੋ, ਵੱਡਾ ਆਈਕਨ ਬਣਨ ਦੀ ਕੋਸ਼ਿਸ਼ ਕਰਦੇ ਹੋ, ਤੇ ਵਿਵਹਾਰ ਦੇ ਵਿੱਚ ਤੁਸੀਂ ਦੂਜੀ ਤਰ੍ਹਾਂ। ਇਹ ਗੱਲ ਜਿਹੜਾ ਹੈ ਦੋਗਲਾਪਨ, ਇਹ ਦੋ ਮੂਹੀ ਗੱਲ, ਭਗਤ ਸਿੰਘ ਤੇ ਗਾਂਧੀ ਦੋਵਾਂ ਦੇ ਵਿੱਚ ਨਜ਼ਰ ਨਹੀਂ ਆਉਂਦੀ, ਸਾਵਰਕਰ ਦੇ ਵਿੱਚ ਆ ਰਹੀ ਹੈ, ਦੈਟਸ ਵਾਟ ਹੀ ਇਸ ਸੇਇੰਗ ਐਜ਼ ਆਈ ਕੁਡ ਅੰਡਰਸਟੈਂਡ। ਮੈਨੂੰ ਇੱਕ ਗੱਲ ਇਹ ਲੱਗਦੀ ਹੈ, ਜਿਹੜੀ ਸਾਨੂੰ ਜੇ ਇਹਨਾਂ ਦੀ ਆਈਡੀਓਲੋਜੀਕਲ ਪੋਜੀਸ਼ਨਸ ਦੇ ਉੱਤੇ ਅੱਜ ਤੁਸੀਂ ਡਿਬੇਟ ਦੇਖਣੀ ਹੈ, ਤੇ ਹਿੰਦੂ ਤੋਂ ਹਿੰਦੂਤਵ ਇਹ ਕੁਆਇਨ ਕੀਤਾ ਵੀਰ ਸਾਵਰਕਰ ਨੇ। ਹਿੰਦੂ ਇੱਕ ਰਿਲੀਜੀਅਸ ਕਨਸੈਪਟ ਹੈ ਤੇ ਹਿੰਦੂਤਵ ਇੱਕ ਪੋਲੀਟੀਕਲ ਆਈਡੀਆ ਹੈ। ਹਿੰਦੂਤਵ ਦਾ ਪੋਲੀਟੀਕਲ ਆਈਡੀਆ ਹੈ ਜਿਸ ਦੇ ਨਾਲ ਭਗਤ ਸਿੰਘ ਹੋਣੀ ਕਿਤੇ ਮੈਚ ਨਹੀਂ ਕਰ ਸਕਦੇ, ਕਦੀ ਉਹਦੇ ਨਾਲ ਸਹਿਮਤ ਨਹੀਂ ਹੋ ਸਕਦੇ। ਕਾਰਨ ਕੀ ਹੈ? ਉਹ ਕਹਿੰਦਾ ਕਿ ਦੇਸ਼ ਦੇ ਨੇਸ਼ਨ ਨੂੰ, ਨੇਸ਼ਨ ਦੀ ਜਿਹੜੀ ਡੈਫੀਨੇਸ਼ਨ ਹੈ ਉਹ ਕਲਚਰਲ ਨੈਸ਼ਨਲਿਜ਼ਮ ਹੋਵੇ, ਅਸੀਂ ਪੋਲੀਟੀਕਲ ਨੈਸ਼ਨਲਿਜ਼ਮ ਦੇ ਹਮੇਸ਼ਾ ਮੁੱਦੇ ਹੀ ਰਹੇ ਹਾਂ। ਜਦੋਂ ਭਗਤ ਸਿੰਘ ਇੱਕ ਨੇਸ਼ਨ ਦੀ ਗੱਲ ਕਰਦਾ ਤਾਂ ਉਸ ਦੇ ਨੇਸ਼ਨ ਦੇ ਵਿੱਚ ਸਾਰੀਆਂ ਧਰਮਾਂ, ਸਾਰੇ ਜਾਤ ਸਭ ਸ਼ਾਮਿਲ ਹੈ। ਤੇ ਜਦੋਂ ਵੀਰ ਸਾਵਰਕਰ ਨੇਸ਼ਨ ਦੀ ਗੱਲ ਕਰਦਾ ਤਾਂ ਉਹ ਨੇਸ਼ਨ ਜਿਹੜਾ ਹੈਗਾ ਉਹ ਇੱਕ ਧਰਮ ਦੇ ਉੱਤੇ ਆਧਾਰਿਤ ਨੇਸ਼ਨ ਹੈ। ਔਰ ਇਹ ਨਹੀਂ, ਜੈਨਿਜ਼ਮ, ਬੁੱਧਿਜ਼ਮ ਤੇ ਸਿੱਖਿਜ਼ਮ, ਇਹਨਾਂ ਤਿੰਨਾਂ ਬਾਰੇ ਇਹ ਬੜਾ ਜ਼ੋਰ ਦੇ ਕੇ ਭੁੱਲਰ ਸਾਹਿਬ ਇਸ ਗੱਲ ਦੇ ਉੱਤੇ ਕਹਿ ਰਹੇ ਨੇ ਕਿ ਤੁਸੀਂ ਮਤਲਬ ਭਗਤ ਸਿੰਘ ਦੀ ਸਿੱਖ ਆਈਡੈਂਟੀਟੀ ਖਤਮ ਕਰ ਰਹੇ ਹੋ, ਲੇਕਿਨ ਉਸ ਤੋਂ ਵੀ ਖਤਰਨਾਕ ਵੀਰ ਸਾਵਰਕਰ ਕਰ ਰਿਹਾ, ਉਹ ਸਾਰੇ ਸਿੱਖਾਂ ਦੀ ਆਈਡੈਂਟੀਟੀ ਉੱਤੇ ਪਾਣੀ ਫੇਰ ਰਿਹਾ। ਉਹ ਕੱਲੇ ਭਗਤ ਸਿੰਘ ਦੀ ਸਿੱਖ ਆਈਡੈਂਟੀਟੀ ਨਹੀਂ, ਉਹ ਕਹਿ ਰਿਹਾ ਸਿੱਖ, ਜੈਨ, ਬੋਧੀ ਸਾਰੇ ਹਿੰਦੂ ਨੇ, ਹਿੰਦੂ ਨੇ। ਫਿਰ ਜਿਹੜਾ ਸਵਾਲਿਆਂ ਨੂੰ ਛੇੜਤਾ, ਤੁਸੀਂ ਵੀ ਗੱਲ ਕੀਤੀ ਆ ਹੈਟ ਵਾਲੀ ਤੇ ਪੱਗ ਵਾਲੀ, ਧਾਰਾ 25 ਵੀ ਬਾਰੇ ਤੁਸੀਂ ਕੁਛ ਕਰਨਾ ਚਾਹੁੰਦੇ ਹੋ? ਜੇ ਸਿੱਖ ਆਪਦੀ ਆਈਡੈਂਟੀ ਦੀ ਗੱਲ ਕਰਦੇ ਆ, ਧਾਰਾ 25 ਦਾ ਜ਼ਿਕਰ ਕਿਉਂ ਨਹੀਂ ਕਰਦੇ ਤੁਸੀਂ? ਸੰਵਿਧਾਨ ਨੂੰ ਜਲਾਇਆ ਸੀ 25 ਦੇ ਕਰਕੇ, ਉਹਦੇ ਨਾਲ ਅਲਾਇੰਸ ਵੀ ਭੁੱਲਰ ਸਾਹਿਬ ਨੂੰ ਤੁਸੀਂ ਜਵਾਬ ਨਹੀਂ ਦੇ ਰਹੇ ਕੋਈ, ਦੋਵੇਂ ਗੱਲਾਂ ਇਕੱਠੇ ਦੇ ਦੇਣ, ਮੇਰਾ ਦਿਨ ਹੀ ਨਿਵੇਦਨ ਹੈ ਸਰ, ਮੈਂ ਕੋਈ ਜ਼ਿਆਦਾ ਤੰਗ ਨਹੀਂ ਕਰ ਰਿਹਾ। ਅਸੀਂ ਸ਼ਹੀਦਾਂ ਦੀ ਜਿਹੜੀ ਆਈਡੈਂਟੀ ਹੈ ਉਹਨੂੰ ਚੇਂਜ ਕਰਨ ਦੀ ਕੋਸ਼ਿਸ਼ ਕੀਤੀ, ਮੇਰੀ ਗੱਲ ਉੱਤੇ ਸੀ ਕਿ ਜਦੋਂ ਤੁਸੀਂ ਇੱਕ ਬੰਦੇ ਨੂੰ ਤੁਸੀਂ ਆਪਣੇ ਅਕੋਰਡਿੰਗਲੀ ਸਰਦਾਰ ਪਹਿਰਾਵੇ ਤੇ ਵੀ ਜ਼ਿਕਰ ਕੀਤਾ, ਸਿੱਖਾਂ ਦੇ ਪਹਿਰਾਵੇ ਤੇ ਤੁਸੀਂ ਹਿੰਦੂਆਂ ਦੇ ਪਹਿਰਾਵੇ ਤੇ ਉਹਦਾ ਵੀ ਜ਼ਿਕਰ ਕਰ ਗਏ ਨਾ ਨਾਲ, ਤੁਸੀਂ ਤਾਂ ਆਪ ਡਿਬੇਟ ਛੇੜਨਾ ਚਾਹੁੰਦੇ ਹੋ ਇਹ। ਮੈਂ ਹਿੰਦੂਆਂ ਦੇ ਪਹਿਰਾਵੇ ਤੇ ਕਿਹੜੀ ਗੱਲ ਕੀਤੀ ਹੈ, ਸਿੱਖਾਂ ਦੇ ਪਹਿਰਾਵੇ ਤੇ ਕਿਹੜੀ ਗੱਲ ਕੀਤੀ ਹੈ? ਟੋਪੀ ਵਾਲੀ ਗੱਲ ਆਪਾਂ ਕਿਉਂ ਛੇੜਦੇ ਹਾਂ? ਮੈਂ ਸਿਰਫ ਇਹ ਕਿਹਾ ਹੈ ਕਿ ਜਿਹੜੀ ਜਦੋਂ ਸ਼ਹੀਦ ਹੋਏ ਨੇ, ਚਾਹੇ ਸ਼ਹੀਦ ਊਧਮ ਸਿੰਘ ਜੀ ਜਾਂ ਸ਼ਹੀਦ ਭਗਤ ਸਿੰਘ ਸੀ, ਉਹਨਾਂ ਦੀ ਉਸ ਟਾਈਮ ਆਈਡੈਂਟੀ ਕੀ ਸੀ? ਤਾਰਾ 25 ਵੀ ਦੇਖਦੇ ਸੀ ਤੁਹਾਡੇ ਕੋਲ ਕਿ ਨਹੀਂ? ਤਾਰਾ 25 ਜਿੱਦਣ ਹੋਏਗਾ ਤਾਂ ਦੇਖਾਂਗੇ। ਹਾਂ ਦੇਖਾਂਗੇ, ਚਲੋ। ਤਾਰਾ 370 ਦਾ ਜਵਾਬ ਹੈਗਾ ਇਹਨਾਂ ਕੋਲ। ਇੱਕ ਛੋਟਾ ਬ੍ਰੇਕ ਲੈਣੇ, ਬ੍ਰੇਕ ਤੋਂ ਵਾਪਸ ਆਵਾਂਗੇ। ਬਹੁਤ ਸਾਰੇ ਸਵਾਲ ਹੈਗੇ ਆ, ਕਿਉਂ ਹੋਵੇ ਦੇਸ਼ ਭਗਤੀ ਦਾ ਡਿਬੇਟ? ਇਹ ਡਿਬੇਟ ਇਸ ਵਕਤ ਮੁਲਕ ਵਿੱਚ ਇਹੋ ਹੀ ਛਿੜੀ ਹੋਈ ਆ। ਸਵਾਲ ਉਸ ਮੇਨਸਟ੍ਰੀਮ ਮੀਡੀਆ ਤੇ ਵੀ ਹੈ ਕਿਆ ਜਿਹੜੇ ਰਾਸ਼ਟਰਵਾਦ ਤੇ ਡਿਬੇਟ ਕਰਦੇ ਹੈਗੇ ਆ, ਪਰ ਇਸ ਮੁੱਦੇ ਤੇ ਜਦੋਂ ਸ਼ਹੀਦ ਭਗਤ ਸਿੰਘ ਦੀ ਵਿਚਾਰਧਾਰਾ ਦੀ ਗੱਲ ਆਉਂਦੀ ਹੈਗੀ ਆ, ਜਦੋਂ ਵੀਰ ਸਾਵਰਕਰ ਦੀ ਗੱਲ ਆ ਰਹੀ ਹੈਗੀ ਆ, ਉਦੋਂ ਉਹ ਡਿਬੇਟ ਤੋਂ ਪਾਸੇ ਕਿਉਂ ਭੱਜ ਰਿਹਾ ਹੈਗਾ? ਉਦੋਂ ਕਿਉਂ ਨਹੀਂ ਡਿਬੇਟ ਕਰਦੇ? ਬ੍ਰੇਕ ਤੋਂ ਵਾਪਸ ਆ ਰਹੇ। ਸਵਾਲ ਇੱਕੋ ਪੁੱਛ ਰਹੇ, ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਦਿੱਲੀ ਯੂਨੀਵਰਸਿਟੀ ਚੋਣਾਂ ਤੋਂ ਪਹਿਲਾਂ ਵਿਦਿਆਰਥੀਆਂ ਨੂੰ ਕਿਹੜੀ ਦੇਸ਼ ਭਗਤੀ ਸਿਖਾਈ ਜਾ ਰਹੀ ਹੈ? ਭੁੱਲਰ ਸਾਹਿਬ, ਇਹ ਆਖਰੀ ਹਿੱਸਾ ਸਾਡੀ ਇਸ ਡਿਬੇਟ ਦਾ, ਮੈਂ ਆਖਰੀ ਹਿੱਸਾ ਤੁਹਾਡੇ ਨਾਲ ਹੀ ਆਗਾਜ਼ ਕਰਨਾ ਚਾਹੂੰਗਾ, ਤੁਹਾਨੂੰ ਬਹੁਤ ਮੌਕਾ ਦਿੱਤਾ ਮੈਂ ਬੋਲਣ ਦਾ। ਨਥੂਰਾਮ ਗੋਡਸੇ ਤੁਹਾਡੇ ਲਈ ਕੀ ਹੈ? ਦੇਖੋ, ਨਥੂਰਾਮ ਗੋਡਸੇ ਦਾ ਜਿਹੜਾ ਐਪੀਸੋਡ ਹੈ, ਅਗਰ ਤੁਸੀਂ ਉਹਨੂੰ ਡੀਪਲੀ ਜਾ ਕੇ ਪੜ੍ਹੋਗੇ, ਅਗਰ ਉਹ ਕਾਂਡ ਨਾ ਹੋਇਆ ਹੁੰਦਾ ਜਿਹੜੀ ਤੁਹਾਡੀ ਯਾਰ ਨੈਸ਼ਨਲ ਹਾਈਵੇ ਜਾ ਰਿਹਾ ਨਾ, ਇਹਦੇ ਆਲੇ ਦੁਆਲੇ ਪਾਕਿਸਤਾਨ ਹੀ ਹੁੰਦਾ। ਮੈਂ ਇੱਕ ਸਵਾਲ ਬੜਾ ਸਧਾਰਨ ਕਰਦਾ, ਕਹਿ ਰਹੇ ਹਾਂ ਨਥੂਰਾਮ ਗੋਡਸੇ ਤੁਹਾਡੇ ਲਈ ਕੀ ਹੈ? ਬਸ ਇੱਕ ਆਈਡੀਓਲੋਜੀ ਹੈਗਾ ਸਾਡੇ ਲਈ, ਨਥੂਰਾਮ ਗੋਡਸੇ ਤੁਹਾਡੇ ਹੀਰੋ ਹੈ? ਮੈਂ ਕਹਿੰਦਾ ਜੀ ਆਪਣੀ ਜਗ੍ਹਾ ਤੇ ਉਹ ਵੀ ਹੀਰੋ ਹੈ ਕਿ ਉਹਨੇ ਕੈਸੇ ਸੋਚ ਨੂੰ ਖਤਮ ਕੀਤਾ ਜਿਹੜੀ ਦੇਸ਼ ਨੂੰ ਵੰਡਣ ਤੋਂ ਬਾਅਦ ਹੀ ਵੰਡੀ ਜਾ ਰਹੀ ਸੀ। ਮੈਂ ਹੁਣ ਡਿਬੇਟ, ਮੈਨੂੰ ਲੱਗਦਾ ਆਪਾਂ 2 ਮਿੰਟ ਦਾ ਮੌਨ ਰੱਖ ਲੈਣਾ ਚਾਹੀਦਾ ਇਸ ਡਿਬੇਟ। ਮੈਂ ਡਿਬੇਟ ਦੇ ਵਿੱਚ ਸਵਾਲ ਕਿਹੜਾ ਲੈ ਕੇ ਆਵਾਂ ਹੁਣ?
ਮੈਨੂੰ ਲੱਗਦਾ ਡਿਬੇਟ ਦੇ ਵਿੱਚ 2 ਮਿੰਟ ਦਾ ਮੌਨ ਰੱਖ ਲੈਣਾ ਚਾਹੀਦਾ। ਬਿਲਕੁਲ ਮੈਂ ਸਹਿਮਤ ਹਾਂ ਇਸ ਗੱਲ ਤੇ। ਹਾਂ ਸਹੀ ਗੱਲ, ਜੇ ਇਸ ਦੇਸ਼ ਦੇ ਵਿੱਚ ਕਿਹਾ ਜਾ ਸਕਦਾ ਹੈ ਕਿ ਤੁਸੀਂ ਮਹਾਤਮਾ ਗਾਂਧੀ ਦੇ ਕਤਲ ਨੂੰ ਇਸ ਦੇਸ਼ ਦੇ ਵਿੱਚ ਸਾਰੇ ਫਰੀडम ਫਾਈਟਰਸ ਦਾ ਸੱਚ ਹੈ। ਫਰੀडम ਫਾਈਟਰਸ ਦਾ ਕਿਉਂ ਇਹ ਇੱਕ ਇਨਸਾਨ ਮਹਾਤਮਾ ਗਾਂਧੀ ਦੇ ਕਤਲ ਨੂੰ ਇਸ ਤਰੀਕੇ ਨਾਲ ਜਸਟੀਫਾਈ ਕੀਤਾ ਜਾ ਸਕਦਾ ਹੈ? ਭਗਤ ਸਿੰਘ ਦੇ ਵਿਚਾਰ ਨੂੰ, ਭਗਤ ਸਿੰਘ ਦੇ ਸੁਪਨਿਆਂ ਦੇ ਹਿੰਦੁਸਤਾਨ ਨੂੰ, ਭਾਰਤ ਨੂੰ, ਗਾਂਧੀ ਦੇ ਸੁਪਨਿਆਂ ਦੇ ਭਾਰਤ ਨੂੰ, ਸੰਵਿਧਾਨ ਬਣਾਉਣ ਵਾਲੇ ਅੰਬੇਡਕਰ ਦੇ ਭਾਰਤ ਨੂੰ ਕਤਲ ਕਰਨ ਦੀ ਕੋਸ਼ਿਸ਼ ਆਰਐਸਐਸ ਦਾ ਵਿਚਾਰ ਕਰ ਰਿਹਾ, ਜਿਹੜਾ ਨਥੂਰਾਮ ਗੋਡਸੇ ਦੀ ਗੋਲੀ ਮਾਰ ਕੇ ਗਾਂਧੀ ਨੂੰ ਮਾਰ ਦੇਣ ਦੀ ਗੱਲ ਨੂੰ ਇਹ ਕਹਿ ਰਿਹਾ ਕਿ ਉਹਨਾਂ ਨੇ ਉਸ ਵਿਚਾਰ ਨੂੰ ਖਤਮ ਕਰ ਦਿੱਤਾ ਜਿਹੜਾ ਦੇਸ਼ ਨੂੰ ਵੰਡਣ ਦੀ ਕੋਸ਼ਿਸ਼ ਕਰ ਰਿਹਾ ਸੀ। ਇਹ ਗੱਲ ਕਰ ਰਹੇ ਨੇ ਦੇਸ਼ ਨੂੰ ਵੰਡਣ ਦੇ ਵਿਚਾਰ ਬਾਰੇ ਜਿਹੜੇ ਅੱਜ ਵੀ ਵੰਡ ਰਹੇ ਨੇ, ਹਰ ਰੋਜ਼ ਵੰਡ ਰਹੇ ਨੇ, ਕਦੇ ਪੰਜਾਬ ਵਿੱਚ ਵੰਡ ਰਹੇ ਨੇ, ਕਦੇ ਹਰਿਆਣੇ 'ਚ ਵੰਡ ਰਹੇ ਨੇ, ਕਦੇ ਦੇਸ਼ ਦੇ ਵਿੱਚ ਵੰਡ ਰਹੇ ਨੇ। ਇੱਕ ਪਾਸੇ ਮੁਸਲਮਾਨਾਂ ਨੂੰ, ਇੱਕ ਪਾਸੇ ਖੜਾ ਕਰ ਦਿੱਤਾ ਜਾਂਦਾ ਹੈ, ਦੇਸ਼ ਨੂੰ ਇੱਕ ਕੀਤਾ, ਰੋਜ਼ ਲਿੰਚਿੰਗ ਕਰ ਰਹੇ ਨੇ, ਦੇਸ਼ ਨੂੰ ਇਕੱਠਾ ਕਰਕੇ ਦਿਖਾ ਰਹੇ ਨੇ, ਲਿੰਚਿੰਗ ਕਰ ਰਹੇ ਨੇ, ਵੰਡੇ ਹੋਏ ਦੇਸ਼ ਨੂੰ ਇਕੱਠਾ ਕਰਕੇ ਦਿਖਾ ਰਹੇ ਨੇ, ਜਿੰਨੇ ਲੋਕਾਂ ਨਾਲ ਕਤਲ ਜਿੰਨੇ ਹਰ ਰੋਜ਼ ਗਲੀਆਂ ਦੇ ਵਿੱਚ ਜਿਹੜਾ ਤੁਸੀਂ ਇਹੋ ਹੀ ਜਿਹੜੀ ਇਹਨਾਂ ਦੀ ਇਹ ਥਾਪੜਾ ਹੈ ਨਾ ਕਿ ਜਿਹੜਾ ਥਾਪੜਾ ਹੈ ਕਿ ਗਾਂਧੀ ਉਹਨਾਂ ਦੇ ਕਤਲ ਦਾ, ਜਿਹਨੇ ਡਕਸਲਾਈਡ ਤੁਹਾਡੇ ਪੈਦਾ ਕੀਤੇ ਹੋਏ ਰੋਜ਼ ਪੰਜਾਬ ਦੇ ਵਿੱਚ ਪੈਦਾ ਹੋ ਕੇ ਅਸੀਂ ਇਹ ਗੱਲ ਕਰਾਂਗੇ, ਬੰਦ ਕਰਾ ਲਓ ਤੁਸੀਂ ਪੰਜਾਬ ਦੇ ਵਿੱਚ ਪੈਦਾ ਹੋ ਕੇ ਜਿਹੜੇ ਮਾਓਵਾਦੀ ਬਣਾਏ ਹੋਏ ਨੇ ਉਹਨਾਂ ਨੂੰ ਬੰਦ ਕਰਾ ਲੈਣੇ, ਰੋਜ਼ ਕਤਲ ਕਰਦੇ ਨੇ। ਮੈਨੂੰ ਲੱਗ ਰਿਹਾ ਆਪਾਂ ਤੁਸੀਂ ਦੇਖੋ ਨਾ, ਤੁਸੀਂ ਗਲਤ ਕਰ ਰਹੇ ਹੋ, ਤੁਸੀਂ ਰੋਜ਼ ਕਰਦੇ ਹੋ। ਸਰ ਹਮਾਰਾ ਕੁਐਸਚਨ ਹੈ ਆਪਸੇ, ਕਿਆ ਹਮ ਨਥੂਰਾਮ ਗੋਡਸੇ ਕੋ ਆਪਣਾ ਹੀਰੋ ਮਾਨ ਲੇ? ਕਮਲਜੀਤ ਮੈਂ ਤੁਹਾਡੀ ਗੱਲ ਮੰਨ ਕੇ ਮੈਂ 2 ਮਿੰਟ ਮੈਨੂੰ ਲੱਗਦਾ ਮੈਂ ਚੁੱਪ ਰਿਹਾ ਜੀ, ਮੈਂ ਚੁੱਪ ਰਿਹਾ, ਮੈਂ ਨਹੀਂ ਬੋਲਿਆ, ਤੁਸੀਂ ਸਾਰੇ ਲੋਕ ਬੋਲੇ। ਬਿਲਕੁਲ ਹੁਣ ਸਵਾਲ ਹੈ ਜਿਹੜਾ ਉਹ ਮੈਨੂੰ ਲੱਗਦਾ ਸਵਾਲਾਂ ਦਾ ਤਾਂ ਕਤਲ ਹੋਣ ਲੱਗ ਪਿਆ ਜਦੋਂ ਇਹੋ ਜਿਹੇ ਸਵਾਲ ਦੇ ਵਿੱਚ ਜਵਾਬ ਇਹ ਮਿਲੇ ਕਿ ਨਥੂਰਾਮ ਗੋਡਸੇ ਤੁਹਾਡੇ ਹੀਰੋ ਨੇ। ਮੈਂ ਨਹੀਂ ਕਿਹਾ ਕਿ ਹੀਰੋ ਹੈ, ਤੁਸੀਂ ਮੇਰੇ ਮੂੰਹ 'ਚ ਸ਼ਬਦ ਪਾਉਣ ਦੀ ਕੋਸ਼ਿਸ਼ ਨਾ ਕਰੋ ਕਿ ਉਹ ਸਾਡੇ ਹੀਰੋ ਹੈ। ਸੋ ਸਰ ਆਪ ਤੁਸੀਂ ਮੈਨੂੰ ਇਹ ਗੱਲ ਪੁੱਛੀ, ਮੈਂ ਜਵਾਬ ਦੇ ਦਿੱਤਾ, ਗਾਂਧੀ ਕੇ ਕਤਲ ਕੋ ਆਪ ਜਸਟੀਫਾਈ ਕਰ ਰਹੇ ਹੈਂ? ਇਹ ਕਹਿ ਰਹੇ ਨੇ ਕਿ ਦੇਸ਼ ਜਿਹੜਾ ਹੈਗਾ ਉਹ ਜੇ ਗਾਂਧੀ ਦਾ ਕਤਲ ਨਾ ਹੁੰਦਾ ਤਾਂ ਜੀਟੀ ਰੋਡ ਦੇ ਦੋਵੇਂ ਸਾਵੇਂ ਪਾਕਿਸਤਾਨ ਬਿਲਕੁਲ ਵੰਡਿਆ ਜਾਂਦਾ, ਹੋਰ ਇੱਕ ਪਾਕਿਸਤਾਨ ਹੋਰ ਬੰਦਾ। ਤੁਹਾਡੀ ਸਮਝ ਬੋਸ ਨੇ ਗਾਂਧੀ ਨੂੰ ਮਹਾਤਮਾ ਤੇ ਬਾਪੂ ਦਾ ਟਾਈਟਲ ਦਿੱਤਾ ਸੀ, ਰਵਿੰਦਰ ਨਾਥ ਟੈਗੋਰ ਨੇ ਮਹਾਤਮਾ ਦਾ ਤੇ ਸੁਭਾਸ਼ ਚੰਦਰ ਬੋਸ ਨੇ ਬਾਪੂ ਦਾ ਟਾਈਟਲ ਦਿੱਤਾ ਸੀ। ਟਾਈਟਲ ਨਹੀਂ ਦਿੱਤਾ ਸਰ, ਆਫੀਸ਼ੀਅਲ ਟਾਈਟਲ ਦਿੱਤਾ ਸੀ, ਸਿਰਫ ਇੱਕ ਕਿਤਾਬੀ ਟਾਈਟਲ ਬਣਾਏ ਗਏ ਰੰਗੂਨ ਸੇ, ਰੰਗੂਨ ਸੇ ਆਲ ਇੰਡੀਆ ਰੇਡੀਓ ਤੇ ਬਣਾਏ ਗਏ। ਅੱਜ ਉਹਨੂੰ ਮਹਾਤਮਾ ਕਹਿ ਲਓ ਤੁਸੀਂ, ਜੋ ਵੀ ਕਹਿ ਲਓ, ਸਾਰੇ ਕਿਤਾਬੀ ਟਾਈਟਲ ਸੀ ਠੀਕ, ਔਰ ਕਾਂਗਰਸ ਨੇ ਪ੍ਰੋਜੈਕਟ ਕੀਤੇ ਠੀਕ। ਸਰ ਇਹ ਆਪ ਜੋ ਆਈਡੀਓਲੋਜੀ ਪ੍ਰੋਜੈਕਟ ਕਰ ਰਹੇ ਹੋ ਨਾ ਨਥੂਰਾਮ ਗੋਡਸੇ ਕੀ, ਇਸਕੋ ਹਮ ਲੋਗ ਐਕਸੈਪਟ ਨਹੀਂ ਕਰ ਰਹੇ। ਨਫਰਤ ਔਰ ਫਾਸਿਜ਼ਮ ਕੀ ਆਈਡੀਓਲੋਜੀ, ਅਰਜੀਬ ਦਾਰਾ, ਅਰਜੀਬ ਦਾਰਾ, ਲਾਸਟ ਕਮੈਂਟ ਮੈਨੂੰ ਤੁਹਾਡੇ ਚਾਹੀਦੇ ਆ, ਹੁਣ ਚਰਚਾ ਸਮਾਪਤ ਕਰਨੀ ਹੈਗੀ ਆ। ਅਰਜੀਬ ਦਾਰਾ, ਹੁਣ ਦਿੱਲੀ ਦੇ ਵਿੱਚ ਇਲੈਕਸ਼ਨ ਹੈ ਯੂਨੀਵਰਸਿਟੀ ਦੀਆਂ, 12 ਸਤੰਬਰ ਨੂੰ ਚੋਣਾਂ ਹੈਗੀਆਂ, ਅਤੇ ਇਸੇ ਸਤੰਬਰ ਮਹੀਨੇ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜਨਮ ਦਿਨ ਵੀ ਹੁੰਦਾ, ਸਾਰੀ ਦੁਨੀਆ ਉਹ ਜਨਮ ਦਿਨ ਮਨਾਉਂਦੀ ਹੈਗੀ ਆ। ਦੇਖੋ ਆਰਐਸਐਸ ਇੱਕ ਕਿਹੜਾ ਆਗਾਜ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਆਰਐਸਐਸ ਨਫ਼ਰਤ ਔਰ ਫਾਸਿਜ਼ਮ ਕੀ ਪੋਲੀਟਿਕਸ ਕਰਨੇ ਕੇ ਲੀਏ, ਦੇਸ਼ ਨੂੰ ਵੰਡਣ ਵਾਸਤੇ, ਦੇਸ਼ ਦੇ ਵਿੱਚ ਨਫ਼ਰਤ ਦਾ ਮਾਹੌਲ ਬਣਾਉਣ ਵਾਸਤੇ, ਦੇਸ਼ ਦੇ ਵਿੱਚ ਇੱਕ ਵੱਡੇ ਤਬਕੇ ਨੂੰ ਇਹ ਕਹਿ ਕੇ ਜੇ ਤੁਸੀਂ ਬੋਲੋਗੇ ਤਾਂ ਮਾਰ ਦਿੱਤੇ ਜਾਓਗੇ, ਡਰਾ ਕੇ ਰੱਖਣ ਵਾਸਤੇ। ਇਹ ਜਿਹੜਾ ਇਹਨਾਂ ਦਾ ਖਤਰਨਾਕ ਚਿਹਰਾ ਹੈ, ਖਤਰਨਾਕ ਜਿਹੜਾ ਚਿਹਰਾ ਸੀ ਜਿੱਥੇ ਪਰਦਾ ਪਾ ਕੇ ਰੱਖਦੇ ਸੀ, ਹੁਣ ਸਾਹਮਣੇ ਆ ਗਿਆ, ਨੰਗਾ ਹੋ ਗਿਆ, ਅਤੇ ਉਸੇ ਦਾ ਖੇਡ ਖੇਡ ਰਹੇ ਨੇ। ਠੀਕ ਹੈ, ਭਗਤ ਸਿੰਘ ਦਾ ਦੇਸ਼, ਗਾਂਧੀ ਦਾ ਦੇਸ਼, ਇਹਦਾ ਮੂੰਹ ਤੋੜ ਜਵਾਬ ਦੇਵੇਗਾ। ਉਹ ਦਿੱਲੀ ਦੇ ਯੂਨੀਵਰਸਿਟੀ ਦਾ ਹੋਵੇ, ਦਿੱਲੀ ਹੋਵੇ, ਪੰਜਾਬ ਹੋਵੇ, ਹਰਿਆਣਾ ਹੋਵੇ, ਕਿਤੇ ਵੀ ਹੋਵੇ, ਅਲਟੀਮੇਟਲੀ ਭਗਤ ਸਿੰਘ ਦਾ ਦੇਸ਼। ਜੇ ਭਗਤ ਸਿੰਘ ਨੂੰ ਇਹ ਹੀਰੋ ਮੰਨਦੇ ਨੇ ਤਾਂ ਯਾਦ ਕਰ ਲੈਣ, ਭਗਤ ਸਿੰਘ ਦਾ ਵਿਚਾਰ ਇਹਨਾਂ ਦੀ ਨਫ਼ਰਤ ਦੀ ਇਸ ਪੋਲੀਟਿਕਸ ਨੂੰ ਸਵੀਕਾਰ ਨਹੀਂ ਕਰੇਗਾ। ਕਮਲਜੀਤ ਸਿੰਘ, ਇਹ ਜੇ ਦਿੱਲੀ ਯੂਨੀਵਰਸਿਟੀ ਦੇ ਵਿੱਚੋਂ ਇਹ ਵਿਚਾਰ ਤੁਰਿਆ ਹੈਗਾ ਤਾਂ ਬਾਕੀ ਅਦਾਰਿਆਂ ਵਿੱਚ ਵੀ ਜਾਊਗਾ? ਜੀ ਬਿਲਕੁਲ, ਆਲਰੇਡੀ ਜਾ ਰਿਹਾ ਹੈ। ਜਾ ਰਿਹਾ ਬਿਲਕੁਲ, ਅਤੇ ਉਹਦੇ ਲਈ ਤੁਹਾਡੀ ਵਰਗੀਆਂ ਪਾਰਟੀਆਂ ਜਿਹੜੀਆਂ ਹੈ ਕਿ ਉਹ ਕੀ ਕਰ ਰਹੀਆਂ? ਦੇਖੋ, ਸਾਨੂੰ ਇਹ ਲੱਗ ਰਿਹਾ ਵੀ ਇਹ ਮਸਲਾ ਇਕੱਲਾ ਦਿੱਲੀ ਯੂਨੀਵਰਸਿਟੀ ਚੋਣਾਂ ਦਾ ਹੈ ਨਹੀਂ। ਹਾਂ, ਇਹ ਸਾਰੇ ਮਾਮਲੇ ਜਿੰਨੇ ਪਿਛਲੇ ਦਿਨਾਂ ਦੇ ਵਿੱਚ ਆਏ ਨੇ,
ਇਹ ਹਰ ਮਾਮਲੇ ਨੂੰ ਇੱਕ ਖੂੰਜੇ 'ਚੋਂ ਕਿਧਰੋਂ ਬਹੁਤ ਸੋਚੇ ਸਮਝੇ ਤਰੀਕੇ ਨਾਲ ਛੇੜਦੇ ਨੇ, ਉਸ ਤੋਂ ਬਾਅਦ ਪੂਰੇ ਦੇਸ਼ ਦਾ ਮਾਹੌਲ ਉਸਦੇ ਉੱਤੇ ਸਿਰਜਦੇ ਨੇ। ਹਰ ਮਾਮਲੇ ਦੇ ਵਿੱਚ ਇਹਨਾਂ ਦਾ ਟਾਰਗੇਟ ਕੀ ਹੁੰਦਾ ਕਿ ਦੇਸ਼ ਨੂੰ ਜਿਹੜਾ ਉਹ ਹਿੰਦੂ ਰਾਸ਼ਟਰ ਦੀ ਇਹਨਾਂ ਦੀ ਥਿਅਰੀ ਹੈਗੀ ਹੈ, ਜਿਹੜਾ ਉਹ ਹਿੰਦੂਤਵ ਨੂੰ ਇਹ ਸਥਾਪਿਤ ਕਰਨਾ ਚਾਹੁੰਦੇ ਨੇ, ਇਸ ਮੁਲਕ ਨੂੰ ਇਕੱਲਾ ਇੱਕ ਧਰਮ ਦਾ ਦੇਸ਼ ਬਣਾ ਦੇਣਾ ਚਾਹੁੰਦੇ ਨੇ, ਉਹਦੇ ਵੱਲ ਨੂੰ ਇੱਕ ਸਟੈਪ ਅੱਗੇ ਇਹਨਾਂ ਦੀ ਸਾਡੇ ਟੀਵੀ ਡਿਬੇਟ ਦੇ ਵਿੱਚ ਇਹਨਾਂ ਨੌਜਵਾਨਾਂ ਦੀ ਗੱਲ ਕਿਉਂ ਨਹੀਂ ਕੀਤੀ ਜਾ ਰਹੀ? ਧਰਮ ਵੀ ਉਹ ਜਿਹਦੇ ਵਿੱਚ ਆਵਾਜ਼ ਕੋਈ ਸਾਡੀ ਟੀਵੀ ਡਿਬੇਟ ਦੇ ਵਿੱਚ ਇਹਨਾਂ ਨੌਜਵਾਨਾਂ ਦੀ ਗੱਲ ਕਿਉਂ ਨਹੀਂ ਕੀਤੀ ਜਾ ਰਹੀ? ਨੌਜਵਾਨ ਲੀਡਰ ਦੀ ਅਸੀਂ ਗੱਲ ਹੀ ਨਹੀਂ ਕਰਨਾ ਚਾਹੁੰਦੇ। ਅਸੀਂ ਨੌਜਵਾਨਾਂ ਦੀ ਡਿਬੇਟਾਂ ਦੀ ਗੱਲ ਬਿਲਕੁਲ ਅਸੀਂ ਕਰ ਰਹੇ ਹਾਂ, ਲੇਕਿਨ ਇਹਨਾਂ ਨੇ ਨੌਜਵਾਨ ਵੀ ਕਿਹੜੇ ਫੋਕਸ ਕੀਤੇ ਨੇ? ਉਹ ਨੌਜਵਾਨ ਜਿਨ੍ਹਾਂ ਵਾਸਤੇ ਸਵਾਲ ਇਹ ਨਹੀਂ ਹੈ ਕਿ ਹਿਸਟਰੀ ਨੂੰ ਉਹ ਫੈਕਚੁਅਲੀ ਜਾ ਕੇ ਕਦੀ ਵੈਰੀਫਾਈ ਕਰ ਲੈਣ, ਕੁਝ ਵੀ ਨਾ ਕਰਨ, ਉਹਨਾਂ ਵਾਸਤੇ ਆਰਐਸਐਸ ਵੱਲੋਂ ਦਿੱਤੀ ਹੋਈ ਫੀਡ, ਉਹਦੇ ਵੱਲੋਂ ਲਾਇਆ ਹੋਇਆ ਟੀਕਾ, ਉਹ ਜਾ ਕੇ ਉਹਨਾਂ ਨੇ ਬਾਹਰ ਐਜ਼ ਇਟ ਇਜ਼ ਉਹਨਾਂ ਨੇ ਪਰਫਾਰਮ ਕਰ ਦੇਣਾ ਹੁੰਦਾ। ਇਹ ਬਿਲਕੁਲ ਜ਼ਰ ਖਰੀਦ ਖਰੀਦ ਕਿਸਮ ਦੇ ਵਰਕਰਸ ਨੇ, ਇਹ ਆਰਐਸਐਸ ਦੇ ਮੈਂਟਲੀ ਬ੍ਰੇਨ ਵਾਸ਼ਡ ਨੇ ਇਹ ਪੂਰੇ ਤਰੀਕੇ ਨਾਲ, ਔਰ ਇਸ ਤਰ੍ਹਾਂ ਦੇ ਲੀਡਰਸ ਜਿਹੜੇ ਇਹਨਾਂ ਦੇ ਸਾਰੇ ਬੁਲਾਰੇ ਨੇ, ਨੋਟ ਓਨਲੀ ਭੁੱਲਰ ਸਾਹਿਬ, ਪਰਸਨਲੀ ਮੈਂ ਨਹੀਂ ਕਹਿ ਰਿਹਾ, ਬਟ ਸਾਰੇ ਬੁਲਾਰੇ ਬੀਜੇਪੀ ਦੇ ਆਰਐਸਐਸ ਦੇ, ਉਹ ਕੀ ਕਰਦੇ ਨੇ, ਇਹ ਨਿਊਜ਼ ਰੂਮਸ ਦੇ ਵਿੱਚ ਬੈਠ ਕੇ ਇਹ ਇੱਥੋਂ ਵਰਡਿਕਟ ਦਿੰਦੇ ਨੇ ਕਿ ਕੌਣ ਦੇਸ਼ ਭਗਤ ਹੈ, ਇੱਥੋਂ ਤੱਕ ਕਿ ਕਿਹਨੂੰ ਮਾਰਨਾ ਹੈ, ਕਿਹਨੂੰ ਕਤਲ ਕਰਨ ਨਾਲ ਦੇਸ਼ ਅੱਗੇ ਵਧੇਗਾ, ਇਸ ਗੱਲ ਦੇ ਵਰਡਿਕਟ ਇੱਥੇ ਬੈਠ ਕੇ ਦਿੰਦੇ ਨੇ, ਔਰ ਇਹਨਾਂ ਦੀ ਥੱਲੇ ਜਿਹੜੀਆਂ ਭੀੜਾਂ ਨੇ ਉਹ ਆਈਡੈਂਟੀਫਾਈ ਕਰਦੀਆਂ ਨੇ। ਤੁਸੀਂ ਲੋਕ ਚਲਾ ਰਹੇ ਹੋ ਮਾਓਵਾਦੀ ਮੂਵਮੈਂਟ, ਤੁਸੀਂ ਲੋਕ ਚਲਾ ਰਹੇ ਹੋ ਕਤਲੇਆਮ, ਤੁਸੀਂ ਲੋਕ ਕਰ ਰਹੇ ਹੋ ਭੀੜਾਂ ਜਿਹੜੀਆਂ ਨੇ, ਇਹਨਾਂ ਦੀਆਂ ਭੀੜਾਂ ਜਿਹੜੀਆਂ ਨੇ ਉਹ ਮਾਬਿੰਗ ਕਰ ਰਹੀਆਂ ਨੇ। ਕਮਲ ਜੀ ਕਿੰਨੀਆਂ ਸਟੇਟਾਂ ਦੇ ਲੋਕਾਂ ਨੂੰ ਮਾਰ ਰਹੇ ਨੇ, ਇਸ ਦੇ ਉੱਤੇ ਜਾ ਕੇ ਹਮਲਾ ਕਰਕੇ ਕਮਲ ਜੀ ਤੁਹਾਡਾ ਕਮੈਂਟ ਆ ਗਿਆ, ਜੋ ਲੋਕ ਕਰ ਰਹੇ ਨੇ ਲੋਕਾਂ ਤੇ ਤੁਹਾਡਾ ਕਮੈਂਟ ਆ ਗਿਆ, ਕਮਲ ਜੀ ਤੁਹਾਡਾ ਕਮੈਂਟ ਆ ਗਿਆ। ਭੁੱਲਰ ਸਾਹਿਬ, ਭੁੱਲਰ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਨਕਸਲ ਮੂਵਮੈਂਟ ਚਲਾ ਰਹੇ ਆ, ਮਾਓਵਾਦੀ ਚਲਾ ਰਹੇ ਹੋ, ਜੋ ਜੋ ਸਾਰੀਆਂ ਗੱਲਾਂ ਤੁਸੀਂ ਕਹਿ ਰਹੇ, ਤੁਹਾਡੀ ਸਰਕਾਰ ਹੈ ਸਾਰੇ ਸੂਬਿਆਂ ਵਿੱਚ ਵੀ, ਮੋਸਟਲੀ ਤੁਹਾਡੀ ਸਰਕਾਰ ਹੈਗੀ ਆ, ਤੁਸੀਂ ਨਕੇਲ ਕੱਸੋ ਇਹਨਾਂ ਤੇ, ਆਉਣ ਵਾਲਾ ਸਮਾਂ ਕੱਸ ਦੇਗਾ, ਤੁਸੀਂ ਦੇਖੀ ਜਾਓ 370 ਖਤਮ ਹੋ ਗਈ ਹੈ, ਇਹ ਵੀ ਖਤਮ ਹੋ ਜੂ। ਚਲੋ ਭੁੱਲਰ ਸਾਹਿਬ ਇੱਕ ਚੀਜ਼ ਮੈਨੂੰ ਹੋਰ ਦੱਸੋ, ਤੁਸੀਂ ਡਿਬੇਟ ਦੇ ਸ਼ੁਰੂ ਵਿੱਚ ਕਿਹਾ ਸੀਗਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਸਾਰਿਆਂ ਦੇ ਹੀਰੋ ਹੈਗੇ ਆ, ਬਿਲਕੁਲ, ਤੇ ਫਿਰ ਜੇ ਵੀਰ ਸਾਵਰਕਰ ਦੇ ਨਾਲ ਉਹਨਾਂ ਦੀ ਸੋਚ ਨੂੰ ਮੈਚ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਾਂ ਕਿਹਾ ਜਾ ਰਿਹਾ ਕਿ ਭਗਤ ਸਿੰਘ ਵੀਰ ਸਾਵਰਕਰ ਨੂੰ ਫੋਲੋ ਕਰਦੇ ਸੀਗੇ, ਠੀਕ ਹੈ, ਇੱਕ ਮਿੰਟ ਪਲੀਜ਼ ਸੁਣ ਤਾਂ ਲਓ, ਸਵਾਲ ਤਾਂ ਸੁਣ ਲਓ, ਕੀ ਬੀਜੇਪੀ ਜਾਂ ਆਰਐਸਐਸ ਇਸ ਮੁੱਦੇ ਤੇ ਮਾਫੀ ਮੰਗਣਾ ਚਾਹੁੰਦੀ ਹੈ ਜਾਂ ਪਿੱਛੇ ਹਟਣਾ ਚਾਹੁੰਦੀ ਹੈ ਜਾਂ ਬੁੱਤ ਹਟਾਉਣ ਵੱਲ ਜਾਊਗੀ? ਮੈਂ ਇਹ ਕਲੀਅਰ ਕਰ ਦਿੰਦਾ, ਇੱਕ ਤੇ ਮੈਂ ਇਸ ਗੱਲ ਤੋਂ ਮੈਂ ਪਰਸਨਲੀ ਆਪ ਸਹਿਮਤ ਨਹੀਂ ਹੈ ਕਿ ਜਿਹੜੀ ਗੱਲ ਕਹੀ ਗਈ ਉਹ ਫਾਲੋ ਕਰਦੇ ਸੀਗੇ। ਚਲੋ ਮੈਂ ਵੈਲਕਮ ਕਰਦਾ ਤੁਹਾਡੀ ਗੱਲ, ਮੈਂ ਵੈਲਕਮ, ਹਾਂ ਠੀਕ ਹੈ। ਨੰਬਰ 2, ਜਿੰਨੇ ਵੀ ਸ਼ਹੀਦ ਨੇ ਜਾਂ ਜਿਹੜੇ ਵੀ ਫਰੀਡਮ ਫਾਈਟਰ ਨੇ ਉਹ ਸਨਮਾਨਣੀਏ ਨੇ, ਔਰ ਮੈਂ ਕਹਿੰਦਾ ਪੂਜਣੀਏ ਨੇ, ਉਹਨਾਂ ਨੂੰ ਪੂਜਣਾ ਚਾਹੀਦਾ ਜਿਨ੍ਹਾਂ ਨੇ ਸਾਨੂੰ ਦੇਸ਼ ਦੇ ਵਿੱਚ ਆਜ਼ਾਦੀ ਦਵਾਈ। ਔਰ ਤੁਸੀਂ ਇਹ ਦੇਖੋਗੇ, ਤੁਸੀਂ ਵੀ ਬਹੁਤ ਸਾਰੇ ਸ਼ਹੀਦ ਐਸੇ ਨੇ ਜਿਨ੍ਹਾਂ ਦਾ ਨਾਮੋ ਨਿਸ਼ਾਨ ਹੀ ਨਹੀਂ ਕਿਤੇ ਹੈਗਾ, ਜਿਨ੍ਹਾਂ ਨੂੰ ਅਸੀਂ ਪੁੱਛਦੇ ਵੀ ਨਹੀਂ ਹੈਗੇ, ਜਿਨ੍ਹਾਂ ਦੇ ਜਨਮ ਦਿਹਾੜੇ ਜਾਂ ਸ਼ਹੀਦੀ ਦਿਹਾੜੇ ਮਨਾਏ ਨਹੀਂ ਜਾਂਦੇ, ਯਾਦ ਵੀ ਨਹੀਂ ਕੀਤਾ ਜਾਂਦਾ। ਇੱਕ ਮਿੰਟ ਜੀ, ਬਿਲਕੁਲ ਲਵਾਇਆ ਜੀ, ਮੈਂ ਦੇਖਿਆ ਸ਼ਹੀਦ ਊਧਮ ਸਿੰਘ ਦਾ ਪਾਰਲੀਮੈਂਟ 'ਚ ਲਵਾਇਆ ਸੀ, ਦਿੱਲੀ ਦੇ ਵਿੱਚ ਵੀ ਲਵਾਇਆ ਸੀ, ਔਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਕੋਲੇ ਸ਼ਹੀਦ ਦਾ ਦਰਜਾ ਦਿੱਤਾ? ਉਸਦੇ ਲਈ ਹਜੇ ਤੱਕ ਸੰਘਰਸ਼ ਹੋ ਰਿਹਾ, ਵੈਸੇ ਸ਼ਹੀਦ ਦਾ ਦਰਜਾ ਦੇਣ ਦੀ ਕੋਈ ਮੁਹਤਾਜ ਨਹੀਂ ਹੈਗੇ, ਮੁਹਤਾਜ ਨਹੀਂ ਹੈਗੇ, ਦੇਖੋ ਕਿਉਂਕਿ ਜੇ ਤੁਸੀਂ ਇਹੋ ਜਿਹੀ ਸਿਆਸਤ ਕਰ ਰਹੇ ਹੋ ਤਾਂ ਫਿਰ ਇਹ ਵੀ ਕਰੋ ਨਾਲ। ਜਿਹੜਾ ਵੀ ਕੋਈ ਫਰੀਡਮ ਅੱਜ ਤੱਕ ਜਿੰਨੇ ਵੀ ਸ਼ਹੀਦ ਹੋਏ ਨੇ ਉਹ 'ਚ ਕਿਸੇ ਨੂੰ ਵੀ ਮੈਨੂੰ ਲੱਗਦਾ ਕਿ ਕਾਂਗਰਸ ਨੇ ਦਰਜਾ ਨਹੀਂ ਦਿੱਤਾ ਹੈਗਾ। ਹਾਂ, ਉਹਨਾਂ ਦਰਜੇ ਜ਼ਰੂਰ ਦਵਾਂਗੇ ਅਸੀਂ, ਈਵਨ ਭਗਤ ਸਿੰਘ ਦੇ ਨਾਂ ਦੇ ਉੱਤੇ ਸਿੱਕੇ ਵੀ ਨਿਕਲੇ ਆ, ਠੀਕ ਹੈ, ਉਹਨਾਂ ਵਾਲਾ ਸਮਾਂ ਜਿਹੜਾ ਆਏਗਾ ਹੋ ਸਕਦਾ ਇਸ ਤੋਂ ਬੈਟਰ ਹੋਵੇ। ਦੂਸਰੀ ਗੱਲ, ਇੱਕ ਜਿਹੜੀ ਮੈਂ ਲਾਸਟ ਗੱਲ ਕਰ ਰਿਹਾ, ਤੁਸੀਂ ਠੀਕ ਹੈ, ਤੁਸੀਂ ਜਿਹੜਾ ਵਾਰ ਵਾਰ ਇਹ ਕਹਿ ਰਹੇ ਹੋ ਨਾ ਸ਼ਹੀਦ ਭਗਤ ਸਿੰਘ ਔਰ ਬਾਕੀਆਂ ਦਾ, ਦੇਖੋ ਬੜੀ ਮੁਸ਼ਕਲ ਦੇ ਨਾਲ ਇੱਕ ਐਸੇ ਪਰਿਵਾਰ ਦੇ ਕੋਲੋਂ ਜਿਹੜਾ ਦੇਸ਼ ਨੂੰ ਕੱਢਿਆ ਗਿਆ, ਜਿਹਨੇ ਕਿਸੇ ਹੋਰ ਨੂੰ ਪਣਪਣੀ ਨਹੀਂ ਦਿੱਤਾ, ਜਿਹਨੇ ਆਪਣੇ ਪਰਿਵਾਰਾਂ ਦੇ ਬੁੱਤ ਆਪਣੇ ਪਰਿਵਾਰਾਂ ਦੇ ਨਾਲ ਅਤੇ ਸਟੇਸ਼ਨ ਹਵਾਈ ਅੱਡੇ ਸੜਕਾਂ ਤੋਂ ਉੱਤੇ ਉੱਠਣ ਨਹੀਂ ਦਿੱਤਾ, ਜਾਂ ਜਿਹਨੇ ਇੱਕ ਜਿਹੜੀ ਪੁਰਾਣੀ ਮੁਸਲਿਮ ਜਿਹੜੀ ਹਿਸਟਰੀ ਸੀ ਜਿਹਨੇ ਸਾਨੂੰ ਦੱਬ ਕੇ ਰੱਖਿਆ, ਉਸ ਹਿਸਟਰੀ ਤੋਂ ਸਵਾਈ ਕੋਈ ਪੜ੍ਹਾਇਆ ਹੀ ਨਹੀਂ। ਚਲੋ ਲਾਸਟ ਮਿੰਟ ਤੁਹਾਡੇ ਸਰ, ਸਾਨੂੰ ਇੱਕ ਤਾਂ ਸਾਨੂੰ ਵੈਲਕਮ ਕਰਨਾ ਚਾਹੀਦਾ, ਜਿਹੜੀਆਂ ਦੋ ਗੱਲਾਂ ਇਹਨਾਂ ਨੇ ਕਹੀਆਂ ਜੀ, ਇੱਕ ਤਾਂ ਕਹਿ ਰਹੇ ਸ਼ਹੀਦ ਭਗਤ ਸਿੰਘ ਦੇ ਨਾਲ ਜਿਹੜਾ ਕੰਪੈਰੀਜ਼ਨ ਆ ਉਹ ਇਹਨਾਂ ਨੂੰ ਪਸੰਦ ਨਹੀਂ ਹੈਗਾ, ਇਹਨਾਂ ਨੇ ਇਹਨਾਂ ਗੱਲ ਕਹੀ ਆ, ਇਸ ਗੱਲ ਦਾ ਸਾਨੂੰ ਵੈਲਕਮ ਕਰਨਾ ਚਾਹੀਦਾ, ਜਿਹੜੀ ਗੱਲ ਕਹਿ ਰਹੇ ਸ਼ਹੀਦ ਭਗਤ ਸਿੰਘ ਜਿਹੜਾ ਸ਼ਹੀਦ ਵਾਲਾ ਦਰਜਾ ਹੈਗਾ ਉਹਦੇ ਲਈ ਵੀ ਇਹ ਗੱਲਬਾਤ ਕਰਨਗੇ, ਸਾਨੂੰ ਵੈਲਕਮ ਕਰਨਾ ਚਾਹੀਦੀ ਹੈ। ਵੈਲਕਮ ਸਰ, ਹਾਂ ਸਾਨੂੰ ਪਾਰਟੀ ਪੋਲਿਟਿਕਸ ਤੋਂ ਉੱਪਰ ਉੱਠ ਕੇ ਇਹ ਕਰਨਾ ਚਾਹੀਦਾ ਹੈ, ਜਿਹੜੇ ਤੁਸੀਂ ਗੱਲ ਕਹਿ ਰਹੇ ਹੋ ਕਿ ਜਿਹੜੇ ਜਿਹਨਾਂ ਦਾ ਕੋਈ ਨਾਮ ਨਹੀਂ ਆਇਆ ਉਹਨਾਂ ਦਾ ਰਿਕਾਰਡ ਤੁਸੀਂ ਚੈੱਕ ਕਰਵਾਓ, ਉਹਨਾਂ ਨੂੰ ਸਭ ਤਰਫ ਪਾਸੇ ਤੁਸੀਂ ਲੈ ਕੇ ਆਓ, ਹਰੇਕ ਸਟੇਟ ਦਾ ਤੁਸੀਂ ਨਾਮ ਲਿਖ ਕੇ ਕਰੋ, ਇੰਡੀਅਨ ਗੇਟ ਹੈ ਆਪਣਾ ਗੇਟਵੇ ਆਫ ਇੰਡੀਆ ਹੈ ਜਾਂ ਦੂਸਰੀ ਜਿੰਨੇ ਮੋਨੂਮੈਂਟਸ ਹੈ ਉੱਥੇ ਤੁਸੀਂ ਲਾਓ। ਅਤੇ ਦੂਜੀ ਗੱਲ, ਸਾਨੂੰ ਐਜੂਕੇਸ਼ਨ ਸਿਸਟਮ ਵਿੱਚ ਚੇਂਜ ਕਰਨ ਦੀ ਲੋੜ ਹੈ,
ਸਾਡੇ ਦੇਸ਼ ਦੀ ਡਿਸਰਿਸਪੈਕਟ ਹੋਏਗੀ ਇਹ ਸਾਨੂੰ ਮੰਨਣਾ ਚਾਹੀਦਾ ਹੈ ਬਹੁਤ ਅਹਿਮ ਸਵਾਲ ਹੈ ਫਟਾਫਟ ਪਲੀਜ਼ ਤੁਸੀਂ ਇੱਕ ਵਾਰ ਜ਼ਿਕਰ ਕੀਤਾ ਵਿੱਚੋਂ ਕਿ ਸਾਵਰਕਰ ਦਾ ਨਾਂ ਲੈਂਦੇ ਨੇ ਮੋਦੀ ਜੀ ਜਦੋਂ ਮਨ ਕੀ ਬਾਤ ਕਰਦੇ ਹੈ ਮੋਦੀ ਸਰਕਾਰ ਆਉਣ ਤੋਂ ਬਾਅਦ ਅੰਬਾਨੀ ਅਡਾਨੀ ਨੇ ਜਿਸ ਤਰ੍ਹਾਂ ਲੁੱਟ ਕੀਤੀ ਅਤੇ ਉਹ ਲੁੱਟ ਦੇ ਨਾਲ ਸਰਕਾਰ ਚੱਲ ਰਹੀ ਹੈ ਜਿਹਨੂੰ RSS ਅਤੇ ਪੂਰੀ BJP ਪ੍ਰਮੋਟ ਕਰ ਰਹੀ ਹੈ 72,000 ਕਰੋੜ ਰੁਪਇਆ ਇਕੱਲੇ ਅਡਾਨੀ ਦੇ ਕਰਜ਼ਾ ਹੈ ਅਤੇ ਪੂਰੇ ਦੇਸ਼ ਦੇ ਕਿਸਾਨਾਂ ਦੇ ਵੀ 72,000 ਕਰੋੜ ਰੁਪਈਆ ਉਸ ਅੰਬਾਨੀ ਅਡਾਨੀ ਨੂੰ ਲੂਟ ਦੀ ਛੂਟ ਦੇਣ ਵਾਲਿਆਂ ਦਾ ਹੀਰੋ ਭਗਤ ਸਿੰਘ ਨਹੀਂ ਹੋ ਸਕਦਾ ਇਹ ਧਿਆਨ ਰੱਖਣ ਦੀ ਲੋੜ ਹੈ ਕਾਂਗਰਸ ਦੇ ਲੋਕ ਹੋ ਸਕਦੇ ਹੈ ਅੰਬਾਨੀ ਅਡਾਨੀ ਸਵਰਾਜ ਪਾਰਟੀ ਦੇ ਲੋਕ ਹੋ ਸਕਦੇ ਹੈ ਇਸੇ ਪਾਸੇ ਕਹੋਗੇ ਭਗਤ ਸਿੰਘ ਸਾਡਾ ਹੀਰੋ ਹੈ ਇਸ ਤੋਂ ਵੱਡਾ ਝੂਠ ਹੋ ਨਹੀਂ ਸਕਦਾ ਅੰਬਾਨੀ ਅਡਾਨੀ ਵਰਗਿਆਂ ਨੂੰ ਲੁੱਟਣ ਦਾ ਮੌਕਾ ਕਾਂਗਰਸ ਦੇਵੇ ਚਾਹੇ BJP ਦੇਵੇ ਜੋ ਵੀ ਇਸ ਤਰ੍ਹਾਂ ਦਾ ਮੌਕਾ ਦੇਗਾ ਉਹਨਾਂ ਦੇ ਹੀਰੋ ਭਗਤ ਸਿੰਘ ਨਹੀਂ ਹੋ ਸਕਦਾ KP ਜੀ ਗੱਲਾਂ ਬਹੁਤ ਹੋ ਗਈਆਂ ਮੈਂ ਇੱਕ ਸਿਰਫ ਕਹਿਣਾ ਚਾਹੁੰਦਾ ਕਿ ਇਹ ਲਾਈਟਰ ਨੋਟ ਤੇ ਹੀ ਕਹਿ ਰਿਹਾ ਹਾਲਾਂਕਿ ਕਿ ਵੀਰ ਸਾਵਰਕਰ ਨੂੰ ਸ਼ਰਧਾਂਜਲੀ ਜਿਹੜੀ ਅੱਜ ਤੱਕ ਦਿੱਤੀ ਗਈ ਹੈ ਹਿੰਦੁਸਤਾਨ 'ਚ ਉਹਨਾਂ 'ਚ ਮੈਨੂੰ ਸਭ ਤੋਂ ਫਿਟਿੰਗ ਗੱਲ ਇਹ ਲੱਗੀ ਵੀ ਜਿਹੜਾ ਉਹ ਅੰਡੇਮਾਨ ਨਿਕੋਬਾਰ ਆਈਲੈਂਡ ਹੈ ਨਾ ਜਿਹਦੇ ਤੋਂ ਉਹ ਬਾਰ ਬਾਰ ਉੱਥੋਂ ਨਿਕਲ ਜਾਣਾ ਚਾਹੁੰਦਾ ਸੀਗਾ ਉੱਥੇ ਦਾ ਜਿਹੜਾ ਏਅਰਪੋਰਟ ਹੈਗਾ ਉਸਦਾ ਨਾਮ ਵੀਰ ਸਾਵਰਕਰ ਦੇ ਨਾਂ ਦੇ ਉੱਤੇ ਠੀਕ ਹੀ ਕੀਤਾ ਬਿਕੋਜ਼ ਉਹ ਭੱਜਣਾ ਹੀ ਉੱਥੋਂ ਉੱਡਣਾ ਹੀ ਚਾਹੁੰਦਾ ਸੀ ਉਹ ਸਾਰੀ ਉਹ ਜਦੋਂ ਦਾ ਉੱਥੇ ਗਿਆ ਸੀ ਉਦੋਂ ਤੋਂ ਹੀ ਉਹਦੀ ਕੋਸ਼ਿਸ਼ ਸੀ ਮੈਥੋਂ ਉੱਡ ਕੇ ਨਿਕਲ ਜਾਵਾਂ ਕਿਸੇ ਤਰੀਕੇ ਉਹਦੇ ਨਾਂ ਤੇ ਹਵਾਈ ਅੱਡੇ ਦਾ ਨਾਂ ਰੱਖਿਆ ਹੋਇਆ ਬਹੁਤ ਸਫੀਸ਼ੀਐਂਟ ਹੈ ਇਹ ਸਾਰੇ ਦੇਸ਼ ਨੂੰ ਉਹਨੂੰ ਮੂਰਖ ਬਣਾ ਬਹੁਤ ਧੰਨਵਾਦ ਕਮਲ ਜੀ ਤੁਹਾਡਾ ਬਹੁਤ ਧੰਨਵਾਦ ਜੀ ਦਾਰਾ ਤੁਹਾਡਾ ਹਰਜੀਤ ਪੁੱਲੋ ਤੁਹਾਡਾ ਬਹੁਤ ਧੰਨਵਾਦ ਮਨੀਸ਼ ਸ਼ਰਮਾ ਜੀ ਤੁਹਾਡਾ ਬਹੁਤ ਧੰਨਵਾਦ ਅਸੀਂ ਡਿਬੇਟ ਕੀਤੀ ਹੈ ਕਿ ਦੇਸ਼ ਭਗਤੀ 'ਤੇ ਡਿਬੇਟ ਕਿਉਂ ਡਿਬੇਟ ਹੋਣੀ ਚਾਹੀਦੀ ਹੈ ਬੇਰੁਜ਼ਗਾਰੀ 'ਤੇ ਗਰੀਬੀ 'ਤੇ ਭ੍ਰਿਸ਼ਟਾਚਾਰੀ 'ਤੇ ਭੁੱਖਮਰੀ 'ਤੇ ਜਿਹੜੀ ਸਾਨੂੰ ਜ਼ਰੂਰਤ ਹੈਗੀ ਆ ਨੌਕਰੀਆਂ 'ਤੇ ਜਿਹੜੀਆਂ ਨੌਕਰੀਆਂ ਜਾ ਰਹੀਆਂ ਉਹਨਾਂ 'ਤੇ ਡਿਬੇਟ ਹੋਣੀ ਚਾਹੀਦੀ ਹੈ ਕਿਸੇ ਦਾ ਹੀਰੋ ਹੋਵੇ ਨਾ ਹੋਵੇ ਸਾਡਾ ਹੀਰੋ ਭਗਤ ਸਿੰਘ ਰਹੇਗਾ ਸਦਾ ਅਤੇ ਮੈਨੂੰ 4 ਸਤਰਾਂ ਯਾਦ ਆ ਰਹੀਆਂ ਹੈਗੀਆਂ ਕਿ ਜਿਨ੍ਹਾਂ ਨੇ ਮਰਨ ਦੀ ਕੀਮਤ ਪਛਾਣੀ ਨਹੀਂ ਮਰਨ ਤਿੱਕਰ ਜ਼ਿੰਦਗੀ ਭਰ ਜ਼ਿੰਦਗੀ ਉਹਨਾਂ ਨੂੰ ਬਦਨਾਮ ਕਰਦੀ ਹੈ ਦੇਸ਼ ਦੀ ਖਾਤਰ ਮਰਨ ਕਬੂਲਨ ਸ਼ੇਰ ਦਿਲ ਚੜੇ ਮੌਤ ਵੀ ਖੁਦਾ ਕੇ ਉਹਨਾਂ ਨੂੰ ਪ੍ਰਣਾਮ ਕਰਦੀ ਹੈ ਕਿਸੇ ਹੋਰ ਦੇ ਪ੍ਰਣਾਮ ਦੀ ਜ਼ਰੂਰਤ ਨਹੀਂ ਬਹੁਤ ਧੰਨਵਾਦ